ਬਿਰਖ ਬਰੂਟੇ ਵਨ ਸਵੰਨੇ ਵੱਖਰਾ ਵੱਖਰਾ ਸਭ ਦਾ ਨਾਂ ਹੈ। ਬਿਰਖ ਬਰੂਟੇ ਵਨ ਸਵੰਨੇ ਵੱਖਰਾ ਵੱਖਰਾ ਸਭ ਦਾ ਨਾਂ ਹੈ। ਕੁਝ ਧਰਤੀ ਦੀ ਹਿਕੜੀ ਸੁੱਤੇ, ਕਈਆਂ ਦੀ ਤਾਂ ਸੰਘਣੀ ਛਾਂ ਹੈ। ਸੁਰਖ ਲਵਾਂ 'ਤੇ ਲਾਲੀ ਟਹਿਕੇ, ਕੇਲੇ ਦੇ ਪੱਤ ਦੱਸਿਆ ਮੈਨੂੰ। ਸਾਡੀ ਜੜ ਹੈ ਇਸ ਦੇ ਅੰਦਰ, ਸਾਡੀ ਵੀ ਇਹ ਧਰਤੀ ਮਾਂ ਹੈ, ਸਾਡੀ ਵੀ ਇਹ ਧਰਤੀ ਮਾਂ ਹੈ। ਜੀ ਹਾਂ, ਇਹਨਾਂ ਲਾਈਨਾਂ ਦੇ ਨਾਲ ਮੈਂ ਜਗਤਾਰ ਸਿੰਘ ਇੱਕ ਵਾਰ ਫਿਰ ਹਾਜ਼ਰ ਹਾਂ ਜੀ ਅੱਜ ਦਾ ਲਾਈਵ ਸ਼ੋਅ ਲੈ ਕੇ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ, ਸਲਾਮ, ਹੈਲੋ ਹਾਏ ਅਤੇ ਨਾਲ ਨਾਲ ਬਹੁਤ ਬਹੁਤ ਨਿੱਘਾ ਸਵਾਗਤ ਅੱਜ ਦੇ ਇਸ ਲਾਈਵ ਸ਼ੋਅ ਦੇ ਵਿੱਚ ਜੈਨੂ ਜਲਵੇ ਜੱਗੀ ਦੇ। ਸੋ ਗੱਲਾਂ ਬਾਤਾਂ ਚੱਲ ਰਹੀਆਂ ਨੇ। ਅਸਲ ਦੇ ਵਿੱਚ ਮੈਨੂੰ ਅੱਜ 3-4 ਫੋਨ ਇਹ ਆਏ ਆ ਵੀ ਤੁਸੀਂ ਕੱਲ੍ਹ ਵਿਸ਼ਾ ਜਿਹੜਾ ਰੱਖਿਆ ਸੀ ਪੰਜਾਬੀ ਵਾਲਾ, ਗੱਲ ਕੱਲ੍ਹ ਪੰਜਾਬੀ ਦੀ ਕਰਦੇ ਸੀ, ਗੱਲ ਘੁੰਮ ਘੁੰਮਾ ਕੇ ਕਈ ਪਾਸੇ ਆ ਗਈ ਅਤੇ ਵਿੱਚ ਇੱਕ ਗੱਲ ਉੱਠੀ ਸੀਗੀ। ਸਾਡੇ ਕਾਲਰਾਂ ਨੇ ਵੀ ਇਹ ਗੱਲ ਕਹੀ ਸੀਗੀ ਕਿ ਪੰਜਾਬੀ ਨੂੰ ਕੋਈ ਖਤਮ ਨਹੀਂ ਕਰ ਸਕਦਾ, ਪੰਜਾਬੀ ਜਿੱਦਣ ਖਤਮ ਹੋਈ ਸਾਡੇ ਕਰਕੇ ਹੋਏਗੀ, ਪੰਜਾਬੀਆਂ ਕਰਕੇ ਹੀ ਹੋਏਗੀ। ਜਦੋਂ ਪੰਜਾਬੀ ਨਹੀਂ ਜਾਣਗੇ, ਪੰਜਾਬੀ ਸਾਡੀ ਮਾਂ ਬੋਲੀ ਹੋਵੇ ਤਾਂ ਉਦੋਂ ਬਾਅਦ ਕੋਈ ਕੁਛ ਨਹੀਂ ਕਰ ਸਕਦਾ। ਵੈਸੇ ਪੰਜਾਬੀ ਦੀ ਅਗਰ ਗੱਲ ਕਰੀਏ, ਬੇਸ਼ੱਕ ਉਹ ਅਮਿਤ ਸ਼ਾਹ ਸੀਗਾ, ਚਾਹੇ ਉਹ ਗੁਰਦਾਸ ਮਾਨ ਸੀ, ਚਾਹੇ ਜਿੱਡਾ ਮਰਜ਼ੀ ਵੱਡੇ ਤੋਂ ਵੱਡੇ ਅਹੁਦੇ ਵਾਲਾ ਬੰਦਾ ਇਹ ਕਹੇ ਕਿ ਪੰਜਾਬੀ ਤੁਸੀਂ ਪੰਜਾਬੀ ਨਹੀਂ, ਸਿਰਫ ਤੁਹਾਡੇ 'ਤੇ ਆਹ ਭਾਸ਼ਾ ਹੋਰ ਥੋਪਣੀ ਹੈ, ਤਾਂ ਮੇਰਾ ਖਿਆਲ ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ, ਜਿੱਡਾ ਮਰਜ਼ੀ ਇਸ ਗੱਲ ਦੀ ਇਹ ਸਿੱਧ ਹੋ ਗਈ ਇਹ ਗੱਲ ਕਿ ਲੋਕ ਬਰਦਾਸ਼ਤ ਇਹ ਚੀਜ਼ ਨਹੀਂ ਕਰਨਗੇ। ਚਲੋ ਖੈਰ, ਕੱਲ੍ਹ ਆਪਾਂ ਨਾਲ ਇੱਕ ਵਿਸ਼ਾ ਹੋਰ ਆਰੰਭਿਆ ਸੀਗਾ, ਪਹਿਲਾਂ ਖਬਰਾਂ ਪੜ੍ਹ ਲਈਏ ਅਤੇ ਖਬਰਾਂ ਤੋਂ ਬਾਅਦ ਫਿਰ ਉਸ ਵਿਸ਼ੇ ਵੱਲ ਚੱਲਾਂਗੇ। ਕੋਸ਼ਿਸ਼ ਕਰਾਂਗੇ ਉਸ ਵਿਸ਼ੇ ਨੂੰ ਵਧੀਆ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰੀਏ। ਔਰ ਇਹ ਵਿਸ਼ੇ ਜਿਹੜੇ ਹੁੰਦੇ ਆ ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਸੰਬੰਧਿਤ ਨਹੀਂ ਹੁੰਦੇ। ਜੇ ਪੰਜਾਬੀਆਂ ਦੀ ਗੱਲ ਕਰਦੇ ਹਾਂ, ਜਦੋਂ ਪੰਜਾਬੀ ਦੀ ਗੱਲ ਕਰਦੇ ਹਾਂ, ਪੰਜਾਬੀਆਂ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਕੋਈ ਵੀ ਆ ਜਾਂਦਾ, ਕੋਈ ਧਰਮ, ਕੋਈ ਦੇਸ਼, ਕੋਈ ਲੋਕ, ਹਰ ਲੋਕ ਆ ਜਾਂਦੇ ਨੇ ਪੰਜਾਬੀ ਦੇ ਵਿੱਚ, ਸਾਰੇ ਲੋਕ ਆ ਜਾਂਦੇ ਜੇ ਤੁਸੀਂ ਪੰਜਾਬੀ ਦੀ ਗੱਲ ਕਰਦੇ ਹਾਂ। ਸੋ ਕਈ ਵਾਰੀ ਅਸੀਂ ਉਸ ਗੱਲ ਨੂੰ ਜੇ ਅਸੀਂ ਦਸਤਾਰ ਦੀ ਗੱਲ ਕਰੀਏ ਤਾਂ ਅਸੀਂ ਪੰਜਾਬੀ ਲੋਕ ਇਹਨੂੰ ਵੀ ਸਿਰਫ ਇੱਕ ਆਪਣੇ ਸਿੱਖਾਂ ਦੇ ਨਾਲ ਸੰਬੰਧ ਸਮਝ ਲੈਂਦੇ ਵੀ ਸਿੱਖ ਸਰਦਾਰ ਸਿੱਖ ਹੈਗਾ, ਪਰ ਇਹ ਵੀ ਇਹ ਪੰਜਾਬੀਆਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਪੰਜਾਬੀ ਜਿਹੜੇ ਹੈਗੇ ਜਿਨ੍ਹਾਂ ਦੇ ਨਾਮ ਦੇ ਨਾਲ ਸਿੰਘ ਨਹੀਂ ਲੱਗਦਾ, ਬਹੁਤ ਸਾਰੇ ਮਹਾਨ ਹਸਤੀਆਂ ਇਹੋ ਜਿਹੀਆਂ ਹੋਈਆਂ ਨੇ ਜਿਨ੍ਹਾਂ ਦੇ ਨਾਮ ਨਾਲ ਸਿੰਘ ਨਹੀਂ ਲੱਗਦਾ, ਲੇਖ ਨੂੰ ਦਸਤਾਰ ਸਜਾਉਂਦੇ ਸੀ। ਸੋ ਜਦੋਂ ਪੰਜਾਬੀ ਦੀ ਗੱਲ ਆਉਂਦੀ ਹੈ ਜਾਂ ਕਿਸੇ ਚੀਜ਼ ਦੀ ਗੱਲ ਆਉਂਦੀ, ਉਹਦੇ 'ਚ ਆਪਾਂ ਸਾਰੇ ਆ ਜਾਂਦੇ ਹਾਂ। ਉਹਦੇ 'ਚ ਇਹ ਨਹੀਂ ਕਿ ਅਸੀਂ ਕਿਸੇ ਨੂੰ ਪਾਸੇ ਰੱਖ ਲਿਆ ਜਾਂ ਕਿਸੇ ਦੀ ਖਾਸ ਗੱਲ ਕੀਤੀ, ਉਸ ਪੰਜਾਬੀਆਂ ਜਦੋਂ ਗੱਲ ਕਰੀਦੀ ਸਾਰੇ ਉਹਦੇ 'ਚ ਆ ਜਾਂਦੇ ਆ। ਪਹਿਲਾਂ ਤੁਹਾਡੇ ਨਾਲ ਕੁਝ ਖਬਰਾਂ ਸਾਂਝੀਆਂ ਕਰਦੇ ਹਾਂ। ਬੜੀਆਂ ਇੰਟਰਸਟਿੰਗ ਜਿਹੀਆਂ ਖਬਰਾਂ ਹੁੰਦੀਆਂ ਅੱਜ ਦੇ ਦਿਨ ਮਿਲ ਜਾਂਦੀਆਂ ਕਈ ਵਾਰੀ, ਪਰ ਅੱਜ ਚੰਗੀ ਗੱਲ ਇਹ ਹੈ ਕਿ ਅੱਜ ਜ਼ਿਆਦਾ ਖਬਰਾਂ ਸਾਡੇ ਭਾਰਤ ਦੇਸ਼ ਦੀਆਂ ਨੇ, ਚੰਗੀਆਂ ਵੀ ਨੇ ਅਤੇ ਮੰਦੀਆਂ ਵੀ ਨੇ। ਚਲੋ ਜੀ, ਜੋ ਵੀ ਹੈ ਤੁਹਾਡੇ ਸਾਹਮਣੇ ਪੇਸ਼ ਹੈ। ਪਹਿਲੀ ਖਬਰ ਇਹ ਹੈ ਵੀ ਆਪਾਂ ਇਹ ਤਾਂ ਸੁਣਿਆ ਹੋਇਆ ਭਾਰਤ ਦੇ ਵਿੱਚ ਕਿ ਇਨਸਾਨਾਂ ਵਾਸਤੇ ਫਲੈਟ ਬਣਦੇ ਨੇ, ਫਲੈਟ ਕਈ ਕਈ ਮੰਜ਼ਲੇ, ਵੀਹ ਵੀਹ ਪੱਚੀ ਪੱਚੀ ਮੰਜ਼ਲੇ ਵੀ ਬਣਨੇ ਸ਼ੁਰੂ ਹੋ ਗਏ, ਤਾਂ ਉਹਦੀ ਪਹਿਲਾਂ ਬੁਕਿੰਗ ਕਰਦੇ ਨੇ, ਕੁਛ ਪੈਸੇ ਲੈਂਦੇ ਨੇ, ਕੁਛ 3 ਬੈਡਰੂਮ, ਕੋਈ 2 ਬੈਡਰੂਮ, ਕੋਈ ਕੁਛ ਕੁਛ ਇਹੋ ਜਿਹਾ ਅਕਸਰ ਆਪਾਂ ਦੇਖਿਆ ਇਨਸਾਨਾਂ ਵਾਸਤੇ, ਸਾਡੇ ਤੁਹਾਡੇ ਵਾਸਤੇ। ਪਰ ਜੇ ਮੈਂ ਕਹਾਂ ਕਿ ਹੁਣ ਪੰਛੀਆਂ ਵਾਸਤੇ ਵੀ ਫਲੈਟ ਬਣਨ ਲੱਗ ਪਏ, ਤਾਂ ਇਹ ਜ਼ਰੂਰ ਹੈਰਾਨੀ ਵਾਲੀ ਗੱਲ ਹੋਊ। ਬਿਲਕੁਲ ਜੀ, ਪੰਛੀਆਂ ਵਾਸਤੇ ਵੀ ਕਈ ਕਈ ਮੰਜ਼ਲੇ ਫਲੈਟ ਜਿਹੜੇ ਉਹ ਬਣਨ ਲੱਗ ਪਏ ਨੇ। ਫਲੈਟ ਦੀ ਫੋਟੋ ਤੁਸੀਂ ਸਕਰੀਨ 'ਤੇ ਦੇਖੋ, ਦੇਖੋ ਇਹ ਫਲੈਟ ਜਿਹੜੇ ਨੇ ਪੰਛੀਆਂ ਦੇ ਬਣੇ ਨੇ, ਔਰ ਪਹਿਲੇ ਫਲੈਟ ਜਿਹੜੇ ਬਣ ਕੇ ਤਿਆਰ ਹੋਏ ਨੇ ਪੰਛੀਆਂ ਵਾਸਤੇ। ਇਹ 15 ਕੁ ਫੁੱਟ ਦਾ ਹੈ ਜੀ ਇਹ ਫਲੈਟ, 15 ਫੁੱਟ ਦਾ, ਅਤੇ ਆਪਣੇ ਤਾਂ ਹੁਣ ਚਲੋ ਇੰਨੇ ਇੰਨੇ ਹੁੰਦੇ, 15 ਫੁੱਟ ਦੇ ਵਿੱਚ ਵੀ ਉਹ ਕਾਫੀ, ਮੇਰੇ ਖਿਆਲ 10 ਪੰਛੀਆਂ ਦਾ ਘਰ ਜਿਹੜਾ ਉਹ ਬਣ ਜਾਂਦਾ। ਸੋ ਇਹ ਫਲੈਟ ਬਣਾਏ ਨੇ ਜੀ ਗਾਜ਼ੀਆਬਾਦ ਦੇ ਵਿੱਚ ਟੂਰਿਜ਼ਮ ਨੇ, ਟੂਰਿਜ਼ਮ ਜਿਹੜਾ ਗਾਜ਼ੀਆਬਾਦ ਦਾ ਹੈਗਾ ਦਿੱਲੀ ਦੇ ਨਾਲ ਲੱਗਦੇ ਏਰੀਏ ਦੇ ਵਿੱਚ, ਅਤੇ ਉੱਥੇ ਉਹਨਾਂ ਨੇ ਬਣਾਏ ਨੇ, ਪਹਿਲ ਕੀਤੀ ਹੈ, ਔਰ ਬਹੁਤ ਮੈਂ ਕਹਿੰਦਾ ਚੰਗੀ ਪਹਿਲ ਹੈਗੀ ਆ ਕਿ ਪੰਛੀਆਂ ਵਾਸਤੇ ਵੀ ਘਰ ਬਣਨੇ ਸ਼ੁਰੂ ਹੋ ਗਏ ਆ। ਔਰ ਇਹ ਘਰ ਜਿਹੜੇ ਹੈਗੇ ਨੇ ਲਗਭਗ 2 ਕੁ ਲੱਖ ਰੁਪਈਆ ਖਰਚਾ ਇੱਕ 'ਤੇ ਆਉਂਦਾ ਹੈ, ਇੱਕ ਫਲੈਟ ਦਾ 60 ਪੰਛੀ ਇੱਕ ਦੇ ਵਿੱਚ ਰਹਿੰਦੇ ਨੇ। ਬੜੀ ਵਧੀਆ ਗੱਲ ਹੈ ਜੀ। ਔਰ ਇਹ ਹੁਣ ਵੱਖਰੀ ਗੱਲ ਆ ਵੀ ਫਲੈਟ ਤਾਂ ਬਣਾ ਤੇ, ਕਿਤੇ ਪੰਛੀ ਕੱਲ੍ਹ ਨੂੰ ਇਹ ਕਹਿਣ ਲੱਗ ਜਾਣ ਕਿ ਜਿਹੜਾ ਬੈਡਰੂਮ ਦੇ ਨਾਲ ਅਟੈਚਡ ਬਾਥ ਚਾਹੀਦਾ, ਫਿਰ ਆਪਣੇ ਹੈਗਾ ਪਹਿਲ ਇਹ ਹੁੰਦੀ ਹੈ ਨਿਆਣਿਆਂ ਦੀ ਵੀ ਬਾਥਰੂਮ ਅਟੈਚਡ ਹੈ। ਸੋ ਬਾਥਰੂਮ ਜੇ ਪੰਛੀ ਕਹਿਣ ਲੱਗ ਪਿਆ ਵੀ ਅਟੈਚ ਚਾਹੀਦਾ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਣਾ, ਅਤੇ ਬਾਥਰੂਮ ਵਗੈਰਾ ਤਾਂ ਮੈਨੂੰ ਲੱਗਦਾ ਉਹਨਾਂ ਨੂੰ ਬਾਹਰ ਬੂਹਰ ਹੀ ਜਾਣਾ ਪੈਣਾ,
ਪਰ ਇਹ ਬਣਾਏ ਜਿਹੜੇ ਘਰ ਬੜੇ ਵਧੀਆ ਬਣਾ ਕੇ ਨਾ ਜੀ, ਖੰਭੇ ਦੇ ਨਾਲ ਇੱਕ ਖੰਭਾ ਲੈ ਕੇ ਲੋਹੇ ਦਾ, ਉਹਦੇ ਆਲੇ ਦੁਆਲੇ ਲੱਕੜੀ ਦੇ ਘਰ ਬਣਾ ਕੇ ਉੱਪਰ ਛਤਰੀ ਲਾਈ ਹੈ ਤਾਂ ਕਿ ਪਾਣੀ ਪੂਣੀ ਤੋਂ ਬਚਾ ਰਹੇ। ਹੈ ਗੱਲ ਬੜੀ ਵਧੀਆ। ਹੁਣ ਚਲੋ ਪੰਛੀ ਵੀ ਇੱਦਾਂ ਕਹਿਣ ਲੱਗ ਪੈਣਗੇ, ਜਦੋਂ ਹੁਣ ਇੱਥੇ ਪੁੱਛਦੇ ਕਿੱਥੇ ਰਹਿੰਦੇ ਹੋ, ਉਹ ਕਹਿੰਦਾ ਜੀ ਮੈਂ ਡੇਲ ਪਾਸੋ ਤੇ। ਅੱਛਾ, ਮੈਂ ਪਰੇ ਨਾਲ ਹੀ ਉੱਥੇ ਐਲਕਹੋਰਨ ਹੈ, ਜੇ ਇੱਥੋਂ ਗੱਲ ਜਾਂ ਕਿਤੇ ਦੀ ਵੀ ਗੱਲ ਕਰੀਏ। ਫਰਿਨੋ ਕਿੱਥੇ ਕਿੱਥੇ ਰਹਿੰਦੇ? ਸ਼ਾਹ ਦੇ ਰਹਿੰਦੇ ਜੀ। ਦੂਸਰਾ ਤੁਸੀਂ ਕਿੱਥੇ ਰਹਿੰਦੇ ਹੋ? ਮੈਂ ਬਲੈਕ ਸਟੋਨ 'ਤੇ ਰਹਿੰਦਾ। ਫਿਰ ਹੁਣ ਪੰਛੀ ਵੀ ਕਹਿੰਦੇ ਕਰਨਗੇ ਵੀ ਤੂੰ ਕਿੱਥੇ ਰਹਿੰਦਾ, ਵੀ ਮੈਂ ਤਾਂ ਭਾਈ ਫਲਾਨਾ ਜਿਹੜੇ ਫਲੈਟ ਬਣੇ ਨੇ ਨਵੇਂ, ਹੁਣ ਲੱਭਾ ਹੀ ਟੌਪ ਦਾ ਲਿਆ ਫਲੈਟ, ਪੂਰਾ ਉੱਪਰਲੀ ਮੰਜ਼ਿਲ ਲਈ ਹੈ, ਸਾਰਾ ਸ਼ਹਿਰ ਦਿਖਦਾ ਉੱਥੋਂ। ਪਰ ਪੰਛੀਆਂ ਨੂੰ ਤਾਂ ਉੱਥੋਂ ਸ਼ਹਿਰ ਦੇਖਣ ਦੀ ਲੋੜ ਆ, ਤਾਂ ਉੱਡ ਕੇ ਦੇਖ ਸਕਦੇ ਆ। ਖੈਰ ਇਹ ਗੱਲਾਂ ਅਲੱਗ ਨੇ, ਚਲੋ ਵਿੱਚ ਥੋੜ੍ਹਾ ਬਹੁਤ। ਪਰ ਅਸਲ ਗੱਲ ਇਹ ਹੈ ਕਿ ਬੜੀ ਚੰਗੀ ਗੱਲ ਹੈ, ਨਹੀਂ ਤਾਂ ਅੱਜ ਕੱਲ੍ਹ ਸ਼ਹਿਰੋ ਮੇਂ ਪਰਿੰਦੋ ਕੇ ਲੀਏ ਪਾਣੀ ਕੌਣ ਰੱਖਤਾ ਹੈ, ਬਜ਼ੁਰਗੋਂ ਕੀ ਪੁਰਾਣੀ ਨਿਸ਼ਾਨੀ ਕੌਣ ਰੱਖਤਾ ਹੈ, ਕੋਈ ਰੱਖਦਾ ਨਹੀਂ। ਮੈਂ ਵੀ ਹਿੰਦੀ ਬੋਲਤੀ ਹੈ, ਐਸੀ ਗੱਲ ਨਹੀਂ, ਚਲੋ ਬੋਲਣੀ ਹਰ ਭਾਸ਼ਾ ਚਾਹੀਦੀ ਹੈ, 8-10 ਭਾਸ਼ਾ ਵੀ ਜਿਹੜੀਆਂ ਉਹ ਸਿੱਖ ਲੈਣੀਆਂ ਚਾਹੀਦੀਆਂ, ਕੋਈ ਚੰਗੀ ਗੱਲ ਹੈਗੀ, ਮਾੜੀ ਗੱਲ ਨਹੀਂ ਹੈਗੀ। ਲਓ ਜੀ, ਇੱਕ ਹੋਰ ਅਜੀਬੋ ਗਰੀਬ ਖਬਰ ਜਿਹੜੀ ਹੈਗੀ ਆ ਹਰਿਆਣੇ ਦੀ, ਫਤਿਹਾਬਾਦ ਇਲਾਕੇ ਦੀ ਖਬਰ ਹੈਗੀ ਆ, ਔਰ ਅਜੀਬੋ ਗਰੀਬ ਇਸ ਕਰਕੇ ਹੈ, ਆਮ ਤੌਰ 'ਤੇ ਜਦੋਂ ਘਰ ਕੋਈ ਬੱਚਾ ਪੈਦਾ ਹੁੰਦਾ ਹੈ ਤਾਂ ਸਭ ਤੋਂ ਵੱਧ ਖੁਸ਼ੀ ਦਾਦਾ ਦਾਦੀ ਨੂੰ ਅਤੇ ਜਾਂ ਫਿਰ ਨਾਨਾ ਨਾਨੀ ਨੂੰ ਹੁੰਦੀ ਹੈ ਖਾਸ ਤੌਰ 'ਤੇ। ਪਰ ਇਹ ਖਬਰ ਜਿਹੜੀ ਹੈ ਇਹ ਕੁਛ ਹੋਰ ਹੀ ਦੱਸਦੀ ਹੈ। ਇਹ ਖਬਰ ਇਹ ਕਹਿੰਦੀ ਹੈ ਜੀ ਵੀ ਹਰਿਆਣੇ ਦੇ ਫਤਿਹਾਬਾਦ ਦੇ ਵਿੱਚ ਇੱਕ ਬਬਲੂ ਨਾਂ ਦਾ ਮੁੰਡਾ ਰਹਿੰਦਾ ਅਤੇ ਉਹਦੀ ਘਰਵਾਲੀ ਸੀ ਮੁੰਨੀ। ਚਲੋ ਨਾਵਾਂ ਤੋਂ ਪਤਾ ਲੱਗਦਾ ਵੀ ਸ਼ਾਇਦ ਮੀਡੀਅਮ ਫੈਮਿਲੀ ਹੋਏਗੀ, ਜਾਂ ਮਤਲਬ ਖਬਰ ਤੋਂ ਵੀ ਇਹੀ ਲੱਗਦਾ। ਉਹਨਾਂ ਦੇ ਹੋਇਆ ਮੁੰਡਾ, ਮੁੰਡਾ 1.5 ਸਾਲ ਹੋ ਗਿਆ ਜੀ, ਉਹਦੇ ਨਾਨਕਿਆਂ ਨੇ ਆਪਦੇ ਦਾਦਕਿਆਂ ਦੇ ਨਹੀਂ ਆਉਣ ਦਿੱਤਾ। ਨਾਨਕਿਆਂ ਦੇ ਘਰ ਡਿਲੀਵਰੀ ਹੋਈ ਸੀਗੀ, ਨਾਨਕਿਆਂ 1.5 ਸਾਲ ਦਾ ਮੁੰਡਾ ਹੋ ਗਿਆ, ਦਾਦਕਿਆਂ ਦੇ ਨਹੀਂ ਆਉਣ ਦਿੱਤਾ। ਹੁਣ ਆਪਾਂ ਕਹਾਂਗੇ ਜੀ ਪਿਆਰ ਹੀ ਨਾਨਕਿਆਂ ਦਾ ਇੰਨਾ, ਹਾਂਜੀ ਦੋਹਦਾ ਜਿਹੜਾ ਪਿਆਰਾ ਵਾਲਾ, ਹੁਣ ਤਾਂ ਹੀ ਕਿਉਂ ਨਹੀਂ ਜਾਣਦੇ? ਬਿਲਕੁਲ ਗਲਤ। ਦੋਹਤੇ ਨੂੰ ਗਿਰਵੀ ਰੱਖਿਆ ਹੋਇਆ, ਗਿਰਵੀ ਗਹਿਣੇ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਗਹਿਣੇ ਤੋਂ ਭਾਵ ਕਹਿੰਦੇ ਜੀ ਜਦੋਂ ਡਿਲੀਵਰੀ ਹੋਈ ਨਾ ਉਹਦੀ ਮੁੰਡੇ ਦੀ ਉੱਥੇ ਉਹਨਾਂ ਦੇ ਆਪਦੇ ਨਾਨਕੇ ਪਿੰਡ, ਅਤੇ ਉਹਦੇ ਨਾਨਾ ਨਾਨੀ ਕਹਿੰਦੇ ਜੀ ਵੀ 1.5 ਲੱਖ ਰੁਪਈਆ ਇੱਥੇ ਲੱਗਿਆ ਸੀਗਾ, ਅਤੇ ਆਪਦੇ ਜਵਾਈ ਨੂੰ ਕਹਿੰਦੇ ਭਾਈ 1.5 ਲੱਖ ਰੁਪਈਆ ਦੇ ਜਾ ਜਿਹੜਾ ਸਾਡਾ ਲੱਗਿਆ, ਅਤੇ ਆਪਦਾ ਮੁੰਡਾ ਲੈ ਜਾ। ਬੜੀ ਹੀ ਹੈਰਾਨ ਕਰਨ ਵਾਲੀ ਖਬਰ ਹੈ, ਬੜੀ ਹੀ ਹੈਰਾਨ ਕਰਨ ਵਾਲੀ ਖਬਰ ਹੈ ਵੀ ਨਾਨਾ ਨਾਨੀ ਨੇ ਆਪਣਾ ਦੋਹਤਾ ਗਿਰਵੀ ਰੱਖਿਆ ਹੋਇਆ, ਉਹਨੂੰ ਮਤਲਬ ਜ਼ਬਰਦਸਤੀ ਰੱਖਿਆ ਹੋਇਆ। ਉਹ ਕਹਿੰਦਾ ਵੀ ਮੈਂ ਕਈ ਵਾਰੀ ਗਿਆ SDM ਕੋਲ ਵੀ ਗਿਆ, ਤਾਂ SDM ਕਹਿੰਦਾ ਵੀ ਤੁਸੀਂ ਇਹ ਜਾਓ ਦੁਬਾਰਾ ਉੱਥੇ ਲੈ ਕੇ ਆਓ ਆਪਣਾ ਬੱਚਾ। ਕਹਿੰਦਾ ਵੀ ਅਸੀਂ ਜੋ ਲੈਣ ਜਾਂਦੇ ਹਾਂ ਤਾਂ ਸਾਨੂੰ ਕੁੱਟਣ ਪੈਂਦੇ ਨੇ, ਅੱਗਿਓਂ ਮੇਰੇ ਸੱਸ ਸਹੁਰਾ ਜਿਹੜੇ ਹੈਗੇ ਨੇ ਸਾਰੇ ਉੱਥੇ ਕੁੱਟਣ ਪੈਂਦੇ ਨੇ। ਫਿਰ ਕਹਿੰਦਾ ਜੀ ਅਸੀਂ ਪੁਲਿਸ ਕੋਲ ਗਏ, ਪੁਲਿਸ ਕਹਿੰਦੀ 10,000 ਰੁਪਈਆ ਲੱਗੂਗਾ ਅਤੇ ਅਸੀਂ ਤੁਹਾਨੂੰ ਤੁਹਾਡਾ ਜਵਾਕ ਜਿਹੜਾ ਹੈਗਾ ਲਿਆ ਦਿੰਦੇ ਹਾਂ। ਉਹ ਕਹਿੰਦਾ 10,000 ਮੈਂ ਦੇ ਨਹੀਂ ਸਕਦਾ। ਉਹ ਵਿਚਾਰਾ SDM ਕੋਲ ਗਿਆ, SDM ਨੇ ਜਾਂਚ ਪੜਤਾਲ ਕੀਤੀ ਅਤੇ ਉਹ ਕਹਿੰਦਾ ਜੀ ਤੁਹਾਡਾ ਵਿਆਹ ਜਿਹੜਾ ਹੋਇਆ ਸੀਗਾ ਉਹ ਨਾਬਾਲਗ ਸੀਗੇ ਤੁਸੀਂ ਦੋਨੋਂ ਹੀ ਜਦੋਂ ਵਿਆਹ ਹੋਇਆ, ਤਾਂ ਇਸ ਕਰਕੇ ਇਹਦੇ 'ਚ ਮੈਂ ਬਾਹਲੀ ਮਦਦ ਨਹੀਂ ਕਰ ਸਕਦਾ। ਪਰ ਉਹ ਬੰਦੇ ਨੇ ਅਖੀਰ ਦੁਖੀ ਹੋ ਕੇ SDM ਦੇ ਦਫ਼ਤਰ ਅੱਗੇ ਧਰਨਾ ਦਿੱਤਾ, ਉੱਥੇ ਹੀ ਬੈਠਾ ਵੀ ਜਦ ਤੱਕ ਤੁਸੀਂ ਮੇਰਾ ਹੁਣ ਮੁੰਡਾ ਵਾਪਸ ਨਹੀਂ ਕਰਾਉਂਦੇ ਤਾਂ ਮੈਂ ਇੱਥੇ ਹੀ ਬੈਠਾ। ਤਾਂ SDM ਨੇ ਹੁਣ ਹਿੰਮਤ ਕੀਤੀ ਹੈ ਤਾਂ ਉਹਨੇ ਜਵਾਕ ਉੱਤੋਂ ਕਹਿੰਦਾ ਮੈਂ ਲਿਆ ਕੇ ਦੇਊਂਗਾ, ਹਜੇ ਲਿਆ ਕੇ ਦਿੱਤਾ ਨਹੀਂ ਹੈਗਾ। ਲਓ ਜੀ, ਇਹ ਵੀ ਸਾਡੇ ਭਾਰਤ ਮਹਾਨ ਦੀਆਂ ਖਬਰਾਂ ਨੇ, ਦੋਹਤੇ ਨੂੰ ਗਿਰਵੀ ਰੱਖਿਆ। ਚਲੋ ਖੈਰ। ਲਓ ਜੀ, ਇੱਕ ਹੁਣ ਜੇ ਮੋਦੀ ਸਾਹਿਬ ਨੂੰ ਕਿਸੇ ਨੇ ਮਿਲਣਾ ਹੋਵੇ ਤਾਂ ਮੈਂ ਬੜਾ ਸੌਖਾ ਤਰੀਕਾ ਦੱਸਦਾ। ਅਤੇ ਉਹਦੇ ਲਈ ਮੋਦੀ ਸਾਹਿਬ ਨੂੰ ਤੁਸੀਂ ਕੋਲ ਵੀ ਰੱਖ ਸਕਦੇ, ਘਰ ਵੀ ਰੱਖ ਸਕਦੇ, ਸੌਖਾ ਤਰੀਕਾ ਦੱਸਦਾ। ਉਹ ਪੈਸੇ ਲੱਗਣੇ 1,000-1,200 ਰੁਪਈਆ ਲੱਗਦਾ ਇੰਡੀਆ ਦਾ, ਅਤੇ ਮੋਦੀ ਸਾਹਿਬ ਤੁਹਾਡੇ ਘਰ। ਇੱਕ ਟੋਏ ਬਣਾਉਣ ਵਾਲੀਆਂ ਕੰਪਨੀਆਂ ਨੇ ਨਾ, ਬਹੁਤ ਸਾਰੀਆਂ ਨੇ, ਮੋਦੀ ਬਣਾਏ ਨੇ ਜੀ 15-18 ਇੰਚ ਦਾ, 15-18 ਇੰਚ ਦਾ ਮੋਦੀ ਬਣਾਇਆ ਜੀ। ਉਹ ਕਹਿੰਦੇ ਜੀ 1,000 ਰੁਪਈਆ ਲੱਗਣਾ, ਅਤੇ ਮੋਦੀ ਨੂੰ ਆਉਣ ਜਿੱਥੇ ਮਰਜ਼ੀ ਲਈ ਫਿਰੋ, ਮੋਦੀ ਨੂੰ ਘਰ ਲਿਜਾ ਕੇ ਚਾਹੇ ਬੰਟੇ ਖੇਡੀ ਜਾਓ ਨਾ, ਨਿਆਣਿਆਂ ਵਾਸਤੇ ਉਹਨੇ ਬਣਾਇਆ ਮੋਦੀ। ਖੈਰ ਇਹ ਦੇਖੋ ਜੀ, ਪਤਾ ਨਹੀਂ ਉਹ ਮੋਦੀ ਸਾਹਿਬ ਨੇ ਆਪ ਹੀ ਬਣਵਾ ਲਿਆ ਹੋਵੇ, ਮੇਰੇ ਨਾਪ ਦੇ ਛੋਟੇ ਛੋਟੇ ਬਣਾਓ, ਪਰ ਇਹਦੇ 'ਚ ਮੈਨੂੰ ਲੱਗਦਾ ਮੋਦੀ ਸਾਹਿਬ ਦੇ ਹੱਥ ਨਹੀਂ ਉਹਨਾਂ ਨੇ ਬਣਾਏ। ਮੋਦੀ ਸਾਹਿਬ ਹੱਥ ਨਹੀਂ ਬਣਾ ਸਕਦੇ, ਜਿਵੇਂ ਭੱਜ ਕੇ ਜੱਫੀ ਪਾਉਂਦੇ ਨੇ ਟਰੰਪ ਸਾਹਿਬ ਨੂੰ ਜਾਂ ਕਿਸੇ ਨੂੰ, ਉਹ ਨਹੀਂ ਇਸ ਇਹਦੇ ਕੋਲ ਘਰ ਹੋਣਾ ਇਸ ਬੰਦੇ ਕੋਲੋਂ। ਚਲੋ ਖੈਰ, ਇਹ ਵੀ ਇੱਕ ਫੋਟੋ। ਇੱਕ ਹੁਣ ਖਬਰ, ਲੱਖ ਲਾਹਨਤਾਂ ਪਾਉਣ ਵਾਲੀ ਖਬਰ ਸਾਡੇ ਭਾਰਤ ਦੇ ਸਿਸਟਮ, ਜਿਹੜੀ ਕਿ ਹਮੇਸ਼ਾ ਪਾਈ ਦੀਆਂ ਆਪਾਂ।
ਹੁਣ ਜਿਹੜੇ ਬੰਦੇ ਵਿਚਾਰੇ ਉੱਥੇ ਹੀ ਹੈਂਡ ਟੂ ਮਾਊਥ ਹੈਗੇ ਨੇ, ਜਿਹੜੇ ਬੰਦੇ ਬਾਹਰ ਇਲਾਜ ਨਹੀਂ ਕਰਾ ਸਕਦੇ, ਅਕਸਰ ਗੱਲ ਕਰੀ ਦੀ ਪਿੱਛੇ ਸਰਕਾਰੀ ਹਸਪਤਾਲਾਂ ਦੀ, ਪ੍ਰਾਈਵੇਟ ਹਸਪਤਾਲਾਂ ਦੀ ਗੱਲ ਕੀਤੀ ਸੀ, ਸਿਸਟਮ ਨੂੰ ਲੱਖ ਲਾਣ ਤਾਂ ਪਾਉਂਦੀ। ਖਬਰ ਇਹ ਹੈ ਕਿ ਗੁਰੂਗ੍ਰਾਮ ਦੇ ਸਿਵਲ ਹਸਪਤਾਲ ਦੇ ਵਿੱਚ, ਗੁਰੂਗ੍ਰਾਮ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਔਰਤ ਗਈ 25 ਸਾਲਾ, ਡਿਲੀਵਰੀ ਹੋਣ ਵਾਲੀ ਸੀ ਬੱਚੇ ਦੀ। ਹਸਪਤਾਲ ਗਏ, ਉਹ ਕਹਿੰਦੇ ਜੀ ਪਹਿਲਾਂ ਆਧਾਰ ਕਾਰਡ ਲਿਆਓ, ਫਿਰ ਤੁਹਾਨੂੰ ਐਡਮਿਟ ਕਰਾਂਗੇ। ਆਧਾਰ ਕਾਰਡ ਹੈਗਾ ਉਹ ਕਹਿੰਦੇ ਘਰੇ ਆ, ਘਰ ਦੂਰ ਪੈਂਦਾ, ਕਿੱਥੋਂ ਲਿਆਈਏ ਵੀ, ਉਹ ਤਾਂ ਵਿਚਾਰੀ ਮਰ ਰਹੀ ਹੈ, ਉਹਦਾ ਘਰ ਵਾਲਾ ਕਹਿੰਦਾ। ਉਹ ਕਹਿੰਦੇ ਨਾ ਜੀ ਅਸੀਂ ਕੁਛ ਨਹੀਂ ਕਰ ਸਕਦੇ। 2 ਘੰਟੇ ਦਰਦਾਂ ਝੱਲ ਕੇ ਉਹਨੇ ਹਸਪਤਾਲ ਦੀ ਐਮਰਜੈਂਸੀ ਦੇ ਬਾਹਰ ਹੀ ਬੱਚੇ ਨੂੰ ਜਨਮ ਦਿੱਤਾ। ਇਹ ਸਾਡਾ ਭਾਰਤ ਮਹਾਨ ਆ, ਕਾਹਦੇ ਨਾਰੇ ਲਾਉਂਦੇ ਨੇ ਮੋਦੀ ਸਾਹਿਬ ਕਿ ਐਂ ਕਰਤਾ ਜਿਉਂ ਕਰਤਾ। ਗਰੀਬਾਂ ਦੀ ਸੁਣਵਾਈ ਤਾਂ ਅਜੇ ਵੀ ਉੱਥੇ ਕਿਤੇ ਨਹੀਂ ਹੈਗੀ, ਚਾਹੇ ਉਹ ਪੰਜਾਬ ਹੋਵੇ ਚਾਹੇ ਭਾਰਤ ਹੋਵੇ। ਤਾਂ ਉਹ ਬਾਅਦ ਦੇ ਵਿੱਚ ਲੋਕਾਂ ਨੇ ਰੌਲਾ ਉਲਾ ਪਾਇਆ, ਜਦੋਂ ਆ ਕੇ ਲੋਕ ਇਕੱਠੇ ਹੋ ਗਏ ਤਾਂ ਲੋਕਾਂ ਨੇ ਲਾਹਪਾ ਕੀਤੀ ਹਸਪਤਾਲ ਵਾਲਿਆਂ ਦੀ, ਅਤੇ ਫਿਰ ਉਹਨਾਂ ਨੇ ਉਹਨਾਂ ਨੂੰ ਬੱਚੇ ਸਮੇਤ ਐਡਮਿਟ ਕੀਤਾ। ਸੋ ਮੇਰਾ ਖਿਆਲ ਲਾਣ ਤਾਂ ਤੁਸੀਂ ਵੀ ਪਾਉਂਦੇ ਹੋ, ਘਰ ਬੈਠੇ ਵੀ ਇਹੋ ਜਿਹੇ ਲੋਕਾਂ ਦੇ ਲੱਖ ਲੱਖ ਲਾਣ। ਤਾਂ ਇੱਕ ਦੋ ਹੋਰ ਵੀ ਖਬਰਾਂ ਹੈਗੀਆਂ ਸੀਗੀਆਂ, ਪਰ ਉਹ ਖਬਰਾਂ ਹੁਣ ਮੈਂ ਮੇਰੇ ਖਿਆਲ ਨਾ ਸਾਂਝੀਆਂ ਕਰਾਂ, ਬ੍ਰੇਕ ਦਾ ਸਮਾਂ ਹੋ ਗਿਆ। ਅਤੇ ਬ੍ਰੇਕ ਤੋਂ ਬਾਅਦ ਫਿਰ ਅੱਜ ਸਿੱਧੇ ਆਪਾਂ ਵਿਸ਼ੇ ਵੱਲ ਹੀ ਚੱਲਾਂਗੇ। ਵਿਸ਼ੇ ਦੀ ਗੱਲ ਕਰੀਏ ਤਾਂ ਵਿਸ਼ਾ ਸਿੰਘ ਅਤੇ ਕੌਰ ਦੀ ਕੱਲ੍ਹ ਗੱਲ ਚੱਲੀ ਸੀ। ਅਸੀਂ ਇਕੱਲਾ ਸਿੰਘ ਕੌਰ ਤੱਕ ਸੀਮਤ ਨਹੀਂ ਰਵਾਂਗੇ, ਅਸੀਂ ਪੰਜਾਬੀਆਂ ਨੂੰ ਇਹਦਾ ਸਿੰਘ ਕੌਰ ਦਾ ਦਾਇਰਾ ਵੱਡਾ ਕਰਕੇ ਪੂਰੇ ਪੰਜਾਬੀਆਂ ਦੀ ਗੱਲ ਕਰਾਂਗੇ, ਚਾਹੇ ਉਹ ਪਾਕਿਸਤਾਨ ਦੇ ਪੰਜਾਬੀ ਨੇ, ਚਾਹੇ ਉਹ ਕਿਸੇ ਹੋਰ ਮੁਲਕ ਦੇ ਪੰਜਾਬੀ ਨੇ, ਚਾਹੇ ਕਿਸੇ ਵੀ ਧਰਮ ਦੇ ਪੰਜਾਬੀ ਨੇ। ਅਸੀਂ ਇਸ ਵਿਸ਼ੇ ਨੂੰ ਪੰਜਾਬੀਆਂ ਦੇ ਨਾਲ ਜੋੜਾਂਗੇ ਤਾਂ ਕਿ ਸਾਡਾ ਦਾਇਰਾ ਜਿਹੜਾ ਹੋਰ ਵੱਡਾ ਹੋ ਜਾਏਗਾ। ਫਿਲਹਾਲ ਦੇਖ ਲੈਂਦੇ ਜੀ, ਬ੍ਰੇਕ ਤੋਂ ਬਾਅਦ ਫਿਰ ਤੁਹਾਡੀਆਂ ਸਿੱਧੀਆਂ ਕਾਲਾਂ ਲਵਾਂਗੇ। ਦੇਖਦੇ ਰਹੋ ਜਸ ਪੰਜਾਬੀ। ਬ੍ਰੇਕ ਤੋਂ ਬਾਅਦ ਸਵਾਗਤ ਜੀ ਜਾਈ ਨੂੰ ਜਲਵੇ ਜੱਗੀ ਦੇ ਪ੍ਰੋਗਰਾਮ ਹੈ। ਵਿਸ਼ੇ ਵੱਲ ਚੱਲੀਏ। ਅਸੀਂ ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਹਾਂ, ਮੈਂ ਆਰਟੀਕਲ ਵੀ ਪੜ੍ਹ ਰਿਹਾ ਸੀਗਾ ਕਿਤੇ, ਕਿ ਨਾਮ 'ਚ ਕੀ ਰੱਖਿਆ। ਪਰ ਹੁਣ ਜਿਵੇਂ ਜਿਵੇਂ ਪਤਾ ਨਹੀਂ ਤਾਂ ਉਮਰ ਵਧੀ ਜਾਂਦੀ ਹੈ ਜਾਂ ਵਿਚਰਦੇ ਵੱਧ ਲੋਕਾਂ ਦੇ ਵਿੱਚ ਹੈ, ਤਾਂ ਹੁਣ ਇਹ ਪਤਾ ਲੱਗਦਾ ਕਿ ਨਾਮ ਦੇ ਵਿੱਚ ਹੀ ਸਭ ਕੁਝ ਰੱਖਿਆ। ਕੱਲ੍ਹ ਬਹੁਤ ਸਾਰੀਆਂ ਕਾਲਾਂ ਰਹਿ ਗਈਆਂ ਸੀ, ਬਹੁਤ ਸਾਰੀਆਂ ਕਾਲਾਂ ਉਦੋਂ ਹੋਲਡ 'ਤੇ ਸੀਗੀਆਂ ਜਾਂ ਜਦੋਂ ਮੈਂ ਪ੍ਰੋਗਰਾਮ ਬੰਦ ਕੀਤਾ, ਸਮਾਂ ਖਤਮ ਹੋ ਗਿਆ ਸੀਗਾ। ਨਾਮ ਨਿੱਕੇ ਹੁੰਦੇ ਪਹਿਲਾਂ ਇੱਕ ਘਰ ਦੇ ਛੋਟਾ ਨਾਮ ਰੱਖ ਦਿੰਦੇ, ਇੱਕ ਵੱਡਾ ਰੱਖਦੇ ਆ, ਅਕਸਰ ਆਪਾਂ ਨੂੰ ਪਤਾ ਹੈ। ਬਹੁਤ ਸਾਰੇ ਆਪਣੇ ਪੰਜਾਬੀਆਂ ਦੀ ਅਗਰ ਗੱਲ ਕਰੀਏ ਤਾਂ ਨਾਮ ਉੱਦਾਂ ਬਹੁਤ ਸੋਹਣਾ ਹੁੰਦਾ, ਸੁਖਮਨਪ੍ਰੀਤ ਕੌਰ ਜਾਂ ਸੁਖਮਨਪ੍ਰੀਤ ਸਿੰਘ, ਇੰਨਾ ਵਧੀਆ ਨਾਮ ਹੁੰਦਾ। ਇੱਕ ਛੋਟਾ ਨਾਮ ਐਸਾ ਪੱਕ ਜਾਂਦਾ ਬੱਚਿਆਂ ਦਾ ਜਿਹੜਾ ਮੁੜ ਕੇ ਵੱਡੇ ਉਹਨੂੰ ਬੜਾ ਤੰਗ ਕਰਦਾ, ਚਿੱਬੜ। ਕਈਆਂ ਕੁੜੀਆਂ ਵਿਚਾਰੀਆਂ ਦਾ ਕਾਟੋ ਨਾਮ ਪੱਕ ਜਾਂਦਾ, ਕੋਈ ਕੀੜੀ, ਇੱਕ ਨਾਮ ਸਾਡੇ ਹੈਗਾ ਉਹ ਕੀੜੀ ਪੱਕ ਗਿਆ ਉਹਦਾ। ਇੱਕ ਨਿੱਕੋ ਹੈ, ਨਿੱਕੋ ਦੇ ਗਾਂ ਪੁੱਤ ਪੋਤੀਆਂ ਹੋ ਗਏ ਤਾਂ ਉਹ ਵਿਚਾਰੀ ਹਜੇ ਵੀ ਨਿੱਕੋ ਹੀ ਹੈ। ਸੋ ਇੱਦਾਂ ਦੇ ਨਾਮ ਜਿਹੜੇ ਹੈਗੇ ਨੇ, ਬਹੁਤ ਸਾਰੇ ਨਾਮ ਵੱਡੇ ਵਧੀਆ ਔਰ ਸੋਚ ਸਮਝ ਕੇ ਘਰ ਦੇ ਨਾਮ ਸਾਡਾ ਰੱਖਦੇ ਸੀਗੇ। ਪਰ ਉਦੋਂ ਬਾਅਦ ਸਕੂਲ ਦੇ ਵਿੱਚ ਘੱਟੋ ਘੱਟ ਜਦੋਂ ਸੀਗਾ, ਸਕੂਲ ਦੇ ਵਿੱਚ ਬੱਚੇ ਦਾ ਪੂਰਾ ਨਾਮ ਲਿਆ ਜਾਂਦਾ ਸੀਗਾ, ਅਤੇ ਸਕੂਲ ਦੇ ਵਿੱਚ ਨਾਮ ਜਦੋਂ ਸਹੀ ਹੁੰਦਾ ਸੀ ਤਾਂ ਬੱਚੇ ਨੂੰ ਵੀ ਕਈ ਵਾਰ ਉਦੋਂ ਹੀ ਪਤਾ ਲੱਗਦਾ ਸੀ ਵੀ ਮੇਰਾ ਅਸਲੀ ਨਾਮ ਤਾਂ ਆਹ ਆ। ਨਹੀਂ ਤਾਂ ਐਸੇ ਐਸੇ ਨਾਮ ਕਈਆਂ ਦੇ ਪੱਕ ਜਾਂਦੇ ਸੀਗੇ, ਤੁਹਾਡੇ ਵਿੱਚੋਂ ਵੀ ਬਹੁਤ ਸਾਰਿਆਂ ਦੇ ਨਾਮ ਐਸੇ ਹੋਣਗੇ। ਕਿਸੇ ਦਿਨ ਫਿਰ ਵਿਸ਼ਾ ਸਾਂਝਾ ਕਰਾਂਗੇ। ਅੱਜ ਥੋੜ੍ਹੀ ਜਿਹੀ ਸੰਜੀਦਾ ਗੱਲਬਾਤ ਇਹ ਹੈ, ਪੰਜਾਬੀ ਚਾਹੇ ਦੁਨੀਆ ਦੇ ਕਿਸੇ ਵੀ ਕੋਨੇ 'ਚ ਵੱਸਦੇ ਨੇ, ਚਾਹੇ ਕਿਸੇ ਮੁਲਕ ਵਿੱਚ ਵੱਸਦੇ ਨੇ, ਚਾਹੇ ਪਾਕਿਸਤਾਨ ਦੇ ਵਿੱਚ ਨੇ, ਚਾਹੇ ਅਸੀਂ ਇੱਧਰਲੀ ਗੱਲ ਕਰ ਲਈਏ ਚੜ੍ਹਦੇ ਪੰਜਾਬ ਦੀ, ਚਾਹੇ ਲਹਿੰਦੇ ਪੰਜਾਬ ਦੀ ਗੱਲ ਕਰੀਏ, ਪੰਜਾਬੀ ਪੰਜਾਬੀ ਹੀ ਨੇ। ਪੰਜਾਬੀਆਂ ਦਾ ਸੱਭਿਆਚਾਰ ਸਭ ਦਾ ਸਾਂਝਾ, ਕਈਆਂ ਰੰਬੇ ਖੁਰਪੇ ਦਾਤ ਦਾਤੀਆਂ ਸਭ ਸਾਂਝੇ ਨੇ, ਇੱਕੋ ਜਿਹਾ ਸਾਰਾ ਮਾਹੌਲ ਹੈ, ਇੱਕੋ ਜਿਹਾ ਤਕਰੀਬਨ ਰੀਤੀ ਰਿਵਾਜ਼। ਰੀਤੀ ਰਿਵਾਜ਼ ਦੀ ਗੱਲ ਕਰੀਏ, ਰੀਤੀ ਰਿਵਾਜ਼ ਖੈਰ ਹਰ 50 ਕਿਲੋਮੀਟਰ ਬਾਅਦ ਵੀ ਕਈ ਵਾਰ ਬਦਲ ਜਾਂਦੇ, ਪੰਜਾਬ ਦੀ ਅਗਰ ਗੱਲ ਕਰੀਏ। ਹੁਣ ਕੱਲ੍ਹ ਗੱਲ ਥੋੜ੍ਹੀ ਜਿਹੀ ਛਿੜੀ ਸੀ, ਪੰਜਾਬੀ ਤੋਂ ਬਾਅਦ ਇਹ ਗੱਲ ਆਈ ਸੀ ਸਾਹਮਣੇ ਵੀ ਅਸੀਂ ਗੱਲ ਤਾਂ ਪੰਜਾਬੀ ਦੀ ਕਰ ਰਹੇ ਹਾਂ, ਪਰ ਹੁਣ ਜਿਹੜੀ ਪੀੜ੍ਹੀ ਹੈਗੀ ਆ ਸਾਡੇ, ਜਾਣੀ ਕਿ ਸਾਡੇ ਤੋਂ ਵੱਡੇ ਵੀ ਲਾ ਲਓ, ਜਿਹੜੇ ਇੱਧਰ ਬਹੁਤ ਤਕੜੇ ਤਕੜੇ ਬਿਜ਼ਨਸਮੈਨ ਨੇ, ਉਹ ਸਾਰਿਆਂ ਨੇ ਤਕਰੀਬਨ ਸਾਰਿਆਂ ਨੇ ਤਾਂ ਨਹੀਂ, ਬੜਾ ਨਹੀਂ ਤਾਂ 60-70% ਲੋਕਾਂ ਨੇ, 50-60% ਲੋਕਾਂ ਨੇ ਤਾਂ ਨਾਮ ਬਦਲੇ ਹੋਏ ਆ। ਬਦਲੇ ਤੋਂ ਭਾਵ ਕਿ ਨਾਮ ਛੋਟਾ ਰੱਖ ਕੇ ਨਾਲ ਚਲੋ ਆਪਣਾ ਜੋ ਗੋਤ ਹੈਗਾ ਸਰਨੇਮ ਹੈਗਾ ਉਹ ਲਾ ਕੇ ਕੰਮ ਚਲਾਇਆ ਹੋਇਆ, ਪਰ ਨਾਮ ਛੋਟੇ ਰੱਖੇ ਨੇ। ਕਾਰਨ ਇਹ ਦੱਸਿਆ ਜਾਂਦਾ ਕਿ ਨਾਮ ਛੋਟਿਆਂ ਦਾ, ਮੈਂ ਇੱਕ ਵਾਰੀ
ਰੱਖਿਆ ਵੀ ਸੀ ਪ੍ਰੋਗਰਾਮ ਇਹ, ਕਾਰਨ ਇਹ ਦੱਸਿਆ ਜਾਂਦਾ ਜੀ ਕਿ ਅਸੀਂ ਕੰਮ ਜਿਹੜਾ ਗੋਰਿਆਂ ਨਾਲ ਕਰਨਾ ਹੁੰਦਾ ਤਾਂ ਗੋਰਿਆਂ ਨੂੰ ਐਡਾ ਲੰਬਾ ਨਾਮ ਲੈਣਾ ਔਖਾ। ਠੀਕ ਹੈ ਜੀ, ਇਹ ਇਹ ਗੱਲ ਸਮਝ ਆਉਂਦੀ ਹੈ। ਪਰ ਉਦੋਂ ਅਗਲੀ ਗੱਲ ਇਹ ਹੈ ਵੀ ਇਹਨਾਂ ਨੇ ਤਾਂ ਨਾਮ ਬਦਲ ਲਿਆ, ਨਾਲ ਸਰਨੇਮ ਲਾ ਲਿਆ, ਸਿੰਘ ਕਾਗਜ਼ਾਂ ਦੇ ਵਿੱਚ ਪਾਸਪੋਰਟ 'ਤੇ ਨਾਲ ਸਿੰਘ ਲੱਗਿਆ ਹੋਇਆ, ਠੀਕ ਹੈ ਉੱਦਾਂ ਚਲੋ ਇਹ ਨਾਮ ਚੱਲਦਾ ਸਭ ਦਾ, ਠੀਕ ਹੈ। ਜਾਂ ਜਿਹੜੇ ਹੈਗੇ ਨੇ ਅਸੀਂ ਹੋਰ ਗੱਲ ਕਰ ਲਈਏ, ਚਾਹੇ ਸ਼ਰਮਾ ਕਰ ਲਈਏ ਗੋਤ, ਚਾਹੇ ਕੋਈ ਹੋਰ ਗੋਤ ਦੀ ਗੱਲ ਕਰ ਲਈਏ, ਜਿਹੜੇ ਸਰਨੇਮ ਹੈਗੇ ਨੇ ਉਹਨਾਂ ਦੇ ਵੀ ਸਾਰਿਆਂ ਦੇ ਇਹ ਨਾਮ ਜਿਹੜੇ ਹੈਗੇ ਨੇ, ਜੇ ਪੰਜਾਬੀਆਂ ਦੀ ਆਪਾਂ ਗੱਲ ਕਰਦੇ ਚਾਹੇ ਪਾਕਿਸਤਾਨ ਦੇ ਪੰਜਾਬੀ ਨੇ, ਉਹਨਾਂ ਦੇ ਨਾਮ ਜਿਹੜੇ ਉਹਨਾਂ ਨੇ ਵੀ ਕਾਫੀ ਬਦਲੇ ਹੋਏ ਹੋਣਗੇ, ਮੈਨੂੰ ਜ਼ਿਆਦਾ ਪਤਾ ਨਹੀਂ, ਬਹੁਤ ਜ਼ਿਆਦਾ ਵਾਹ ਵਾਸਤਾ ਨਹੀਂ, ਵਾਹ ਵਾਸਤਾ ਪੰਜਾਬੀਆਂ ਦਾ ਰਹਿੰਦਾ, ਇਸ ਕਰਕੇ ਪੰਜਾਬੀਆਂ ਬਾਰੇ ਪਤਾ। ਅਤੇ ਮੈਂ ਇਹ ਸਮਝਦਾ 60-70% ਪੰਜਾਬੀਆਂ ਨੇ ਆਪਦੇ ਨਾਮ ਬਦਲੇ ਹੋਏ ਨੇ। ਹੁਣ ਇਹਨਾਂ ਨੇ ਹੁਣ ਅਸੀਂ ਇਹ ਨਾਮ ਬਦਲ ਲਏ, ਛੋਟੇ ਨਾਂ ਦੇ ਨਾਲ ਸਰਨੇਮ ਲਾ ਲਿਆ, ਉਸ ਤੋਂ ਬਾਅਦ ਕੀ ਹੋਣਾ, ਜਿਹੜੀ ਨਿਆਣਿਆਂ ਦੇ ਨਾਂ ਰੱਖੇ ਆ ਉਹਨਾਂ ਦੇ ਪਹਿਲਾਂ ਹੀ ਗੈਰੀ ਵਿਕਟਰ ਨਿੱਕੇ ਨਾਮ ਜਿੱਦਾਂ ਦੇ ਗੋਰਿਆਂ ਵਾਲੇ ਨਾਮ, ਜਾਣੀ ਕਿ ਅਸੀਂ ਰੱਖ ਕੇ ਕਈ ਕਈ ਲੋਕ, ਕਈ ਤਾਂ ਪੰਜਾਬੀ ਨਾਮ ਰੱਖਦੇ ਨੇ ਠੋਕ ਕੇ, ਪੂਰਾ ਪੂਰਾ ਐਨ ਬਹਿਜਾ ਬਹਿਜਾ ਕਰਾਉਂਦਾ ਨਾਮ ਰੱਖਦੇ ਨੇ, ਜਿਵੇਂ ਸਾਡੇ ਪੁਰਾਣੇ ਸਮਿਆਂ ਦੇ ਨਾਮ ਹੁੰਦੇ ਸੀ। ਪਰ ਕਈ ਜਿਹੜੇ ਲੋਕ ਹੈਗੇ ਨੇ ਉਹ ਨਾਮ ਨੂੰ ਛੋਟਾ ਕਰਕੇ ਨਿਆਣੇ ਦਾ ਨਾਮ ਰੱਖਦਾ। ਸੋਚਣ ਵਾਲੀ ਗੱਲ ਇਹ ਹੈ ਵੀ ਜਿਹੜੇ ਗਾਂ ਉਹਨਾਂ ਦੇ ਨਿਆਣੇ ਹੋਣੇ ਆ, ਅਸੀਂ ਪੰਜਾਬ ਜਾਂਦੇ, ਪੰਜਾਬ ਦੇ ਨਾਲ ਜੁੜੇ ਹੋਏ ਹਾਂ, ਪੰਜਾਬੀ ਦੇ ਨਾਲ ਜੁੜੇ ਹੋਏ ਹਾਂ, ਸਾਡੇ ਆਪਸੀ ਰਿਸ਼ਤੇ ਜਾਂ ਨਾਤੇ ਪੰਜਾਬੀਆਂ ਨਾਲ ਜੁੜੇ ਹੋਏ ਨੇ, ਜਿਹੜੇ ਸਾਡੇ ਹੁਣ ਜਿਨ੍ਹਾਂ ਦੇ ਨਿਆਣੇ ਨੇ, ਜਿਨ੍ਹਾਂ ਨੇ ਮੇਰੇ ਲਾ ਲਓ ਹਿਸਾਬ ਦੇ ਉਹਨਾਂ ਦੇ ਨਿਆਣੇ, ਉਹ ਵੀ ਹੁਣ ਕਦੇ ਕਦੇ ਜਾ ਆਉਂਦੇ ਪੰਜਾਬ, ਅਤੇ ਕਦੇ ਕਦੇ ਉਹਨੂੰ ਮਾੜਾ ਮੋਟਾ ਪਤਾ ਪੰਜਾਬ ਬਾਰੇ। ਗੱਲ ਖਰਾਬ ਹੋਣੀ ਹੈ ਤੀਜੀ ਪੀੜ੍ਹੀ 'ਤੇ ਆ ਕੇ, ਇਹਦਾ ਹੱਲ ਜਿਹੜਾ ਉਹ ਮੈਂ ਤੁਹਾਨੂੰ ਪੁੱਛਣਾ ਅੱਜ ਫੋਨ 'ਤੇ ਗੱਲ ਆਪਾਂ ਕਰਕੇ, ਵੀ ਅਗਲੀ ਪੀੜ੍ਹੀ ਜਾਂ ਉਸ ਤੋਂ ਅਗਲੀ ਪੀੜ੍ਹੀ ਤੱਕ ਸਾਡੇ ਸਿੰਘ ਕੌਰ ਜਾਂ ਜਿਹੜੇ ਸਾਡੇ ਹੋਰ ਪੰਜਾਬ ਦੇ ਨਾਮ ਨੇ, ਪੰਜਾਬੀ ਦੇ ਵਿੱਚ ਨਾਮ ਨੇ, ਉਹ ਅਗਲੀ ਪੀੜ੍ਹੀ ਜਾਂ ਉਦੋਂ ਅਗਲੀ ਪੀੜ੍ਹੀ ਤੱਕ ਕਿੱਥੇ ਖੜ੍ਹੇ ਹੋਣਗੇ। ਦੂਜੀ ਗੱਲ ਅਸੀਂ ਕਰੀਏ ਤਾਂ ਅਸੀਂ ਚਲੋ ਅਸੀਂ ਕਹਿੰਦੇ ਵੀ ਇੱਥੇ ਖੜ੍ਹੇ ਹੋਣਗੇ, ਉਹਦਾ ਹੱਲ ਅਸੀਂ ਕੀ ਲੱਭ ਸਕਦੇ? ਮੇਰੇ ਹਿਸਾਬ ਦੇ ਨਾਲ ਮੈਨੂੰ ਬਹੁਤ ਸਾਰੇ ਮੈਸੇਜ ਵੀ ਆਏ ਨੇ, ਮੇਰੇ ਹਿਸਾਬ ਦੇ ਨਾਲ ਤਾਂ ਅਗਰ ਅਸੀਂ ਮੈਨੂੰ ਜਿਹੜੇ ਜ਼ਿਆਦਾ ਮੈਸੇਜ ਆਏ ਨੇ, ਅਗਰ ਅਸੀਂ ਪੰਜਾਬੀ ਦੀ ਗੱਲ ਕਰੀਏ ਜਾਂ ਪੰਜਾਬੀ ਨਾਮਾਂ ਦੀ ਗੱਲ ਕਰੀਏ ਜਾਂ ਪੰਜਾਬ ਦੇ ਵਿੱਚ ਵਿਚਰਨ ਦੀ ਗੱਲ ਕਰੀਏ, ਤਾਂ ਇਹ ਹੀ ਆਏ ਨੇ ਕਿ ਜਿਹੜੇ ਬੰਦੇ ਗੁਰਬਾਣੀ ਨਾਲ ਜੁੜੇ ਨੇ, ਪੰਜਾਬੀ ਅਸੀਂ ਕੋਈ ਵੀ ਪੰਜਾਬੀ ਕਹਿ ਦਈਏ, ਗੁਰਬਾਣੀ ਨਾਲ ਜੁੜੇ ਨੇ ਜਾਂ ਆਪਾਂ ਆਪਣੇ ਧਰਮ ਨਾਲ ਜੁੜੇ ਨੇ, ਉਹਨਾਂ ਦੇ ਵਿੱਚ ਤਾਂ ਇਹ ਚੀਜ਼ ਕਾਇਮ ਰਹਿ ਸਕਦੀ ਆ। ਬਾਕੀ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਬਹੁਤ ਸਾਰੇ, ਤਾਂ ਮੈਂ ਕਹਿੰਦਾ ਜ਼ਿਆਦਾ ਨਹੀਂ 40% ਤਾਂ ਚੇਂਜ ਹੋ ਗਏ ਨੇ, 40% ਤਾਂ ਘਰਾਂ ਦੇ ਵਿੱਚੋਂ ਪੰਜਾਬੀ ਗਾਇਬ ਹੋ ਚੁੱਕੀ ਹੈ। ਔਰ ਇੱਕ ਅਸੀਂ ਜਦੋਂ ਗੁਰੂ ਘਰ ਜਾਂਦੇ ਤਾਂ ਉੱਥੇ ਵੀ ਇੰਗਲਿਸ਼ ਦੇ ਵਿੱਚ ਬਹੁਤ ਲੋਕ ਗੱਲਾਂ ਕਰਦੇ ਨੇ, ਬਹੁਤ ਇੰਗਲਿਸ਼ ਦੇ ਵਿੱਚ ਨਿਆਣਿਆਂ ਨਾਲ ਗੱਲਾਂ ਕਰਦੇ ਨੇ, ਇਹ ਵੀ ਇੱਕ ਮੈਂ ਕਹਿੰਦਾ ਬਾਹਲੀ ਚੰਗਾ ਰੁਝਾਨ ਨਹੀਂ ਹੈਗਾ। ਅਤੇ ਜਿਹੜੀ ਗੱਲ ਆ ਗਈ ਮੁੱਕਦੀ ਵੀ ਸਿੰਘ ਕੌਰ ਜਾਂ ਹੋਰ ਜਿਹੜੇ ਸਾਡੇ ਪੰਜਾਬੀ ਨਾਮ ਹੈਗੇ ਨੇ ਜਿਹੜੇ ਤਕੜੇ ਤਕੜੇ ਹੁੰਦੇ ਸੀਗੇ, ਅਤੇ ਆਉਣ ਵਾਲੀ ਅਗਲੀ ਪੀੜ੍ਹੀ ਜਾਂ ਉਸ ਤੋਂ ਅਗਲੀ ਪੀੜ੍ਹੀ ਦੇ ਵਿੱਚ ਇਹ ਕਿੱਥੇ ਖੜ੍ਹੇ ਹੋਣਗੇ? ਨਾਮ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਛੋਟਾ ਨਾਮ ਰੱਖਣਾ ਪੈਂਦਾ, ਪਰ ਬਹੁਤ ਸਾਰੇ ਲੋਕਾਂ ਨੇ ਨਹੀਂ ਛੋਟਾ ਨਾਮ ਰੱਖਿਆ, ਗੋਰਿਆਂ ਦੇ ਵਿੱਚ ਕੰਮ ਕਰਦੇ ਨੇ ਅਤੇ ਗੋਰਿਆਂ ਦੇ ਨਾਮ ਰੱਖਦੇ ਨੇ, ਸਿੰਘ ਸਿੰਘ ਮਿਸਟਰ ਸਿੰਘ, ਆਮ ਤੌਰ 'ਤੇ ਪੱਗ ਵਾਲੇ ਨੂੰ ਮਿਸਟਰ ਸਿੰਘ ਕਿਹਾ ਜਾਂਦਾ, ਮਿਸਟਰ ਸਿੰਘ ਇੱਕ ਕੋਈ ਭਾਰਤ ਦਾ ਕਹਿੰਦੇ ਮੰਤਰੀ ਆਇਆ ਬਾਹਰ, ਮੰਤਰੀ ਵੱਡਾ ਸੀਗਾ ਕਿਤੇ, ਚਿਹਰਾ ਚੂਹਰਾ ਬਾਹਲਾ ਲੋਕਾਂ ਨੂੰ ਨਹੀਂ ਸੀ ਪਤਾ, ਪਛਾਣ ਪਛੂਣ ਬਾਹਲੀ ਹੈ ਨਹੀਂ ਸੀ, ਬਾਅਦ ਮੁਲਕ 'ਚ ਕਿਤੇ ਗਏ, ਅਤੇ ਨਾਲ ਜਿਹੜੇ ਉਹਨਾਂ ਦੇ ਆਪਣਾ ਇੰਟਰਪ੍ਰੇਟਰ ਹੁੰਦਾ ਉਹ ਸੀਗੇ ਸਰਦਾਰ ਜੀ, ਦਸਤਾਰਧਾਰੀ ਬੰਦਾ ਨਾਲ ਪੜ੍ਹਿਆ ਲਿਖਿਆ ਪੂਰਾ, ਉਹ ਜਿੱਧਰ ਜਾਣ ਜਿੱਥੇ ਵੀ ਜਾਣ ਸਿਕਿਉਰਿਟੀ ਕਰਨ ਲੱਗੇ ਉਹ ਵੀ ਕਹਿੰਦਾ ਹੈਲੋ ਮਿਸਟਰ ਸਿੰਘ ਹਾਓ ਯੂ, ਚਲੋ ਅੱਗੇ ਗਏ ਹੋ ਮਿਸਟਰ ਸਿੰਘ, ਹੋਰ ਕਹਾਂ ਗਏ ਉਹ ਮਿਸਟਰ ਸਿੰਘ, ਉੱਥੇ ਜਦੋਂ ਗਏ ਕਿਸੇ ਮੰਤਰੀਆਂ ਮੁੰਤਰੀਆਂ ਨੂੰ ਮਿਲਣ ਗਏ ਉੱਥੇ ਵੀ ਮੰਤਰੀ ਉਹ ਮਿਸਟਰ ਸਿੰਘ ਹਾਓ ਯੂ, ਉਹ ਮੰਤਰੀ ਜਿਹੜਾ ਸੀ ਨਾਲ ਆਇਆ ਉਹ ਦੁਖੀ ਹੋ ਗਿਆ ਵੀ ਮੰਤਰੀ ਮੈਂ ਹਾਂ, ਲੋਕ ਪਛਾਣ ਇਹਨੂੰ ਰਹੇ ਨੇ, ਇਹਨੂੰ ਮਿਸਟਰ ਸਿੰਘ ਕਰੀ ਜਾਂਦੇ, ਮੈਨੂੰ ਕੋਈ ਪੁੱਛਦਾ ਹੀ ਨਹੀਂ। ਉਹਨੇ ਪੁੱਛਿਆ ਵੀ ਯਾਰ ਤੈਨੂੰ ਇਹ ਕਿਵੇਂ ਪਛਾਣ ਲੈਂਦੇ ਨੇ ਵੀ ਤੂੰ ਮਿਸਟਰ ਸਿੰਘ ਹੈ? ਉਹ ਕਹਿੰਦਾ ਮੇਰੀ ਇਸ ਦਸਤਾਰ ਕਰਕੇ ਸਾਡੀ ਦੂਰੋਂ ਪਛਾਣ ਜਿਹੜੀ ਉਹ ਬਣ ਜਾਂਦੀ ਹੈ, ਸੋ ਮਿਸਟਰ ਸਿੰਘ ਜਿਹੜਾ ਹੈਗਾ ਉਹ ਮਿਸਟਰ ਸਿੰਘ ਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਬਾਕੀ ਇੱਕ ਗੱਲ ਗੁਰਦਾਸ ਮਾਨ ਦੇ ਬਿਆਨ ਦੇ ਵਿੱਚ ਜਿਹੜੀ ਮੈਂ ਗੱਲ ਸੁਣ ਰਿਹਾ ਸੀ ਉਹ ਮੈਨੂੰ ਹਜ਼ਮ ਨਹੀਂ ਹੋਈ, ਹਜ਼ਮ ਇਹ ਨਹੀਂ ਹੋਈ, ਉਹ ਕਹਿੰਦਾ ਵੀ ਜਦੋਂ ਭਗਤ ਸਿੰਘ ਜੀ ਵੇਲੇ ਪੰਜਾਬੀ ਹੈ ਨਹੀਂ ਸੀ, ਉਰਦੂ ਸੀ, ਭਗਤ ਸਿੰਘ ਵੇਲੇ ਉਹਨਾਂ ਨੇ ਇਹ ਕਿਹਾ ਕਿ ਭਗਤ ਸਿੰਘ ਉਰਦੂ ਬੋਲਦੇ ਸੀ,
ਉਦੋਂ ਪੰਜਾਬੀ ਤਾਂ ਬਹੁਤ ਦੇਰ ਦੀ ਆਈ ਹੋਈ ਹੈ, ਪੰਜਾਬੀ ਤਾਂ ਮੈਂ ਕਹਿੰਦਾ ਬਹੁਤ ਕਈ 100 ਸਾਲ ਹੋ ਗਏ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹ ਚੀਜ਼ਾਂ ਸਾਨੂੰ ਪਿੱਛੇ ਲੈ ਕੇ ਜਾਂਦੀਆਂ ਨੇ। ਮੇਰੇ ਖਿਆਲ ਕੱਲ੍ਹਾਂ ਸਿਲਸਿਲਾ ਸ਼ੁਰੂ ਕਰ ਦਿੰਦੇ ਹਾਂ ਅਤੇ ਫਿਰ ਬ੍ਰੇਕ ਲੈ ਲਵਾਂਗੇ। ਹੈਲੋ ਹੈਲੋ ਜੀ, ਸਤਿ ਸ਼੍ਰੀ ਹੈਲੋ, ਅਕਾਲ ਸਤਿ ਸ਼੍ਰੀ ਅਕਾਲ ਜੀ। ਜੀ ਸਰਦਾਰ ਗਿਆਨ ਸਿੰਘ ਜੀ, ਅੱਜ ਕਾਫੀ ਦਿਨਾਂ ਬਾਅਦ ਨਹੀਂ ਤੁਸੀਂ ਦਰਸ਼ਨ ਦਿੱਤੇ? ਮੈਂ ਐਕਚੁਅਲੀ ਜੱਗੀ ਸਾਹਿਬ, ਮੈਂ ਤੁਹਾਡੇ ਕੈਲੀਫੋਰਨੀਆ ਚਲੇ ਗਿਆ ਸੀਗਾ ਤੇ ਉੱਥੇ ਦੋ ਡੇਢ ਦੋ ਹਫ਼ਤੇ ਲੱਗ ਗਏ। ਇਹ ਤਾਂ ਉਹ ਬੇਕਰਸਫੀਲਡ ਆਪਣੇ ਪਰਿਵਾਰ ਰਹਿੰਦਾ ਉੱਥੇ, ਜਾਂ ਐਲ ਏ ਚ ਰਹੇ ਪਹਿਲੋਂ ਅਸੀਂ, ਤੇ ਬਸ ਉੱਧਰ ਹੀ ਰਹੇ ਘੁੰਮਦੇ ਐਲ ਏ ਚ ਵੀ, ਬੇਕਰਸਫੀਲਡ ਵੀ ਲਾਗੇ ਲਾਗੇ, ਫ੍ਰੀ ਜਨੋ ਤੁਹਾਡੇ ਕੋਲ ਨੀ ਆ ਹੋਇਆ ਨਾ ਤੇ ਨਹੀਂ, ਉਹ ਤਾਂ ਪਤਾ ਮੈਨੂੰ ਤੁਹਾਡਾ ਲ੗ਦਾ ਕਿਹਦਾ ਗੇੜਾ, ਉਹ ਤਾਂ ਪਤਾ ਹੀ ਆ। ਪਰ ਹਾਂਜੀ, ਤੇ ਉਹ ਫਿਰ ਪਰਸੋਂ ਹੀ ਆਏ ਆ ਹਨਾ, ਤੇ ਕੱਲ ਤਾਂ ਫਿਰ ਤੁਹਾਡੇ ਕੋਲ ਲੈ ਨੀ ਬੜੀ ਲੰਬੀ ਲੱਗੀ ਸੀਗੀ ਤੇ ਕਾਲਾਂ ਦੀ, ਤੇ ਥੋੜਾ ਜਿਹਾ ਰੱਖਿਆ ਸੀ ਮਾੜਾ ਜਿਹਾ, ਹੋਲਡ ਰੱਖੋ ਗਿਆਨ ਸਿੰਘ ਜੀ, ਮਾੜਾ ਜਿਹਾ ਹੋਲਡ ਰੱਖਣਾ ਪੈਣਾ ਮਾੜਾ ਜਿਹਾ। ਮਾੜਾ ਜਿਹਾ ਹਾਂਜੀ ਹਾਂਜੀ ਸਰ ਗਿਆਨ ਸਿੰਘ ਜੀ, ਹਾਂਜੀ ਹਾਂਜੀ, ਮੈਂ ਛੋਟੀ ਜਿਹੀ ਗੱਲ ਹੀ ਕਰ ਲੈਣੀ, ਬਹੁਤੀ ਲੰਬੀ ਆਪਾਂ ਨਹੀਂ ਕਰਨੀ, ਬਹੁਤ ਸਿਆਣੇ ਲੋਕ ਹੈਗੇ ਆ। ਜਿਹੜੀ ਸਿੰਘ ਕੌਰ ਦੀ ਗੱਲ ਹੈ ਨਾ ਜੀ, ਕੌਮਾਂ ਤਾਂ ਆਪਣੇ ਮੁਲਕ ਵਿੱਚ ਬਹੁਤ ਜ਼ਿਆਦਾ ਹੈਗੀਆਂ, ਜਿਹਨੂੰ ਜਾਤਾਂ ਕਹਿੰਦੇ ਆਪਾਂ, ਠੀਕ ਨਹੀਂ? ਧਰਮ ਬਹੁਤ ਹੈ, ਇੱਕ ਧਰਮ ਵਿੱਚ ਵੀ ਕਈ ਕਈ ਜਾਤਾਂ ਬਣੀਆਂ, ਠੀਕ ਨਹੀਂ? ਹਿੰਦੂ ਧਰਮ ਵਿੱਚ ਕਈ ਜਾਤਾਂ ਬਣ ਗਈਆਂ ਹੈ, ਸਿੱਖ ਧਰਮ 'ਚ ਵੀ ਆਪਾਂ ਕਈ ਜਾਤਾਂ ਵੱਖਰੇ ਵੱਖਰੇ ਆਪਣੀਆਂ ਹੈਗੀਆਂ ਨਾ, ਕੋਈ ਰਾਮਗੜੀਆ ਹੋ ਗਿਆ, ਕੋਈ ਜੱਟ ਹੋ ਗਿਆ, ਕੋਈ ਸੈਣੀ ਹੋ ਗਿਆ, ਮਤਲਬ ਤਾਂ ਹੈ ਨਾ। ਚਲੋ ਉਹ ਇਸ ਜਿਹੜੀ ਸਿੰਘ ਕੌਰ ਦੀ ਗੱਲ ਹੈ ਨਾ, ਜੇਕਰ ਜੋ ਮੈਨੂੰ ਪਤਾ ਨਾ, ਜੋ ਮੈਨੂੰ ਜਿੰਨਾ ਥੋੜ੍ਹੀ ਸਮਝ ਹੈਗੀ ਆ, 10ਵੇਂ ਪਾਤਸ਼ਾਹ ਨੇ ਇੱਕ ਵੱਖਰੀ ਕੌਮ ਬਣਾਈ ਸੀਗੀ, ਹੈ ਜੀ। ਉਹਦੇ ਵਿੱਚ ਉਹਨਾਂ ਨੇ ਅੱਗੇ ਜਿਹੜੀ ਕਹਿੰਦੇ ਜਾਤਾਂ 'ਚ ਵੰਡੇ ਸੀ ਲੋਕ, ਅਸੀਂ ਵੱਖਰੇ ਵੱਖਰੇ ਨਾਵਾਂ 'ਚ, ਵੱਖਰੇ ਨਾਵਾਂ 'ਚ ਤੇ ਗੋਤਾਂ ਦੇ ਹਿਸਾਬ ਨਾਲ ਚੱਲਦੇ ਸੀ, ਜਿੱਦਾਂ ਗੋਤ ਲਾਉਂਦੇ ਲੋਕੀ, ਤੇ ਉਹਨਾਂ ਨੇ ਇੱਕ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਐਸੀ ਕੌਮ ਬਣਾਈ ਸੀਗੀ ਵੀ ਜਿਹਦੇ ਆਪਸ ਵਿੱਚ ਫਰਕਾ ਨਾ ਰਹੇ, ਹੈ ਜੀ। ਤੇ ਉਹਦੇ 'ਚ ਸਿੰਘ ਮੁੰਡੇ ਨਾਲ ਤੇ ਕੌਰ ਔਰਤ ਨਾਲ, ਬੰਦੇ ਨਾਲ, ਹੈ ਨਾ, ਤੇ ਦੋ ਹੀ ਨਾਂ ਰੱਖੇ ਸੀ ਲਾਸਟ ਸਾਡੇ, ਪਹਿਲੋ ਨਾਂ ਜਿਹੜਾ ਮਰਜ਼ੀ ਲਾ ਲਓ, ਹੈ ਜੀ। ਤੇ ਉਹ ਹੁਣ ਜਿਵੇਂ ਜਿਵੇਂ ਸਮਾਂ ਬਦਲੀ ਗਿਆ ਬਦਲੀ ਗਿਆ ਬਦਲੀ ਗਿਆ, ਹੈ ਨਾ, ਤੇ ਲੋਕੀ ਜਿੱਦਾਂ ਇਹਨਾਂ ਮੁਲਕਾਂ ਦੇ ਵਿੱਚ ਇਹ ਫਸਟ ਮਿਡਲ ਤੇ ਲਾਸਟ ਨੇਮ ਆਪਾਂ ਇੱਥੇ ਗਿਣਿਆ ਜਾਂਦਾ, ਪਰ ਅਸੀਂ ਅਸੀਂ ਫਸਟ ਤੇ ਲਾਸਟ ਹੀ ਆ, ਅਸੀਂ ਮਿਡਲ ਨਹੀਂ ਪਾਇਆ, ਸਾਡਾ ਸਿੰਘ ਤੇ ਕੌਰ ਹੀ, ਅਸੀਂ ਨਹੀਂ ਤੀਜਾ ਤੀਜਾ ਨਹੀਂ ਪਾਇਆ, ਗੋਤ ਗੋਤ ਅਸੀਂ ਸਿਰਫ, ਅਸੀਂ ਗੋਤ ਨੂੰ ਸਿਰਫ ਵਿਆਹ ਸ਼ਾਦੀਆਂ ਤੇ ਕਰੀ ਵਰਤਦੇ ਹਾਂ, ਅਸੀਂ ਕੋਈ ਨਾਂ ਦੇ ਨਾਲ ਲਾ ਕੇ ਨਹੀਂ ਮੋਰੇ, ਹੈ ਨਾ। ਪਰ ਲੋਕੀ ਪਤਾ ਨੀ ਸਮਝਦੇ ਆ ਵੀ ਪਤਾ ਨੀ ਅਸੀਂ ਇਹਨਾਂ ਕੀ ਵੱਡੀ ਗੱਲ ਕਰ ਲਈ, ਠੀਕ ਨਹੀਂ? ਤਾਂ ਆਪਾਂ ਨੂੰ ਸੋਚ ਹੀ ਆ ਨਾ। ਤੇ ਹਾਂਜੀ, ਇਹ ਸੀ ਕਿ ਜਿੱਦਾਂ ਅਸੀਂ ਸਿੰਘ ਬਿਲਕੁਲ ਖਤਮ ਕਰਦੇ ਜਾ ਰਹੇ, ਮੈਂ ਵੀ ਜਗਤਾਰ ਜੱਗੀ ਕਹਿੰਦਾ ਸੀ ਆਪਣੇ ਆਪ ਨੂੰ, ਜਿੱਦਾਂ ਨਾਮ ਮੇਰਾ ਕੈਸਟਾ ਕੁਸਟਾ 'ਚ ਵੀ ਇਹੀ ਆਇਆ, ਤੇ ਆਉਣ ਵਾਲੀ ਤੀਜੀ ਪੀੜ੍ਹੀ ਕਿੱਥੇ ਖੜੀ ਹੋਈ? ਜਿੱਦਾਂ ਹੁਣ ਤਕਰੀਬਨ ਤਕਰੀਬਨ ਨਿਆਣਿਆਂ ਦੇ ਨਾਂ ਜਿਹੜੇ ਮੋਸਟਲੀ ਉਹ ਸਿੰਘ ਤੋਂ ਬਿਨਾਂ ਨੇ ਜਿਹੜੇ। ਨਹੀਂ ਨਹੀਂ ਵੈਸੇ ਨਾਮ ਜਿਹੜੇ ਰੱਖੇ ਜਾਂਦੇ, ਜਿਹੜੇ ਸਿੱਖ ਪਰਿਵਾਰ 'ਚ ਜਦੋਂ ਬੱਚਾ ਕੋਈ ਜਨਮ ਲੈਂਦਾ, ਉਹਨਾਂ ਦੇ ਜਿਹੜੇ ਨਾਮ ਰੱਖਿਆ ਜਾਂਦਾ ਉਹ ਸਿੰਘ ਤੇ ਕੌਰ ਹੀ ਰੱਖਿਆ ਜਾਂਦਾ, ਪਰ ਉਹਨਾਂ ਨੂੰ ਵਿਗਾੜ ਕੇ ਸਿੰਘ ਤੇ ਕੌਰ ਵਿੱਚੋਂ ਬੱਚੇ ਦੂਰ ਕਰੀ ਜਾਂਦੇ ਆ, ਫਸਟ ਤੇ ਲਾਸਟ ਆਪਣਾ ਗੋਦ ਹੀ ਲਿਖੀ ਜਾਂਦੇ ਆ। ਇਹਦਾ ਹੱਲ ਕੀ? ਹਾਂਜੀ ਹੱਲ ਹੱਲ ਦੱਸੋ। ਹਾਲੇ ਤਾਂ ਕੁਛ ਵੀ ਨਹੀਂ, ਹਾਲੇ ਤਾਂ ਕੁਛ ਵੀ ਨਹੀਂ ਹੋਣਾ, ਹਾਲ ਤਾਂ ਜਿਹੜੇ ਨਹੀਂ ਜਿਹੜੇ ਪਰਿਵਾਰ ਹੈਗੇ ਆ ਸਿੱਖੀ ਜੇ, ਇਹ ਨਹੀਂ ਗੱਲ ਹੈਗੀ ਆਪਾਂ ਬੀਜ ਨਾਸ ਨਹੀਂ ਹੈਗਾ, ਜਿੰਨੇ ਵੀ ਹੈਗੇ ਨਾ ਜਿਹੜੇ ਜਿਹੜੇ ਸਿੱਖ ਪਰਿਵਾਰ ਬਹੁਤ ਆਪਣੇ ਹੈਗੇ ਆ ਉਹ ਨੀ ਵਿਗਾੜਦੇ, ਬਾਕੀ ਜਿਹੜੇ ਬਹੁਤ ਬਹੁਤ ਗਿਣਤੀ ਉਹਨਾਂ ਦੀ ਹੋ ਗਈ, ਜਿਵੇਂ ਤੁਸੀਂ ਕਹਿੰਦੇ ਆ ਵੀ ਉਹ ਨਾ, ਬਸ ਹੁਣ ਦੇਖਣਾ, ਹੁਣ ਅਸੀਂ ਅਸੀਂ ਕਿਤੇ ਵੀ ਜਾਈਏ ਗੋਰਿਆਂ ਦੇ, ਉਹ ਸਾਨੂੰ ਮਿਸਟਰ ਸਿੰਘ ਕਰਕੇ ਬੁਲਾ ਲੈਂਦੇ, ਸੌਖਾ ਕੰਮ ਆ, ਮਿਸਟਰ ਕੌਰ ਕਰਕੇ ਬੁਲਾ ਲੈਂਦੇ ਆ, ਔਖਾ ਨਾਂ ਲੈਣਾ ਔਖਾ ਹੀ ਨੀਗਾ, ਗਿਆਨ ਨੂੰ ਮੇਰੇ ਗਿਆਨ ਨੂੰ ਜੀਅਨ ਪੜ੍ਹਦੇ, ਜੀਅਨ ਕਹਿੰਦੇ ਹੋ, ਹੈ ਜੀ। ਜਿੱਦਾਂ ਮੇਰੀ ਵਾਈਫ ਵੀ ਸਵਰਨ ਕੌਰ ਆ, ਉਹਨੂੰ ਸਵਰਨ ਕੁਛ ਕਰਕੇ ਸਿੱਧਾ ਕਹਿੰਦੇ ਆ, ਹਰ ਮੁਲਕ ਦੀ ਵੱਖਰੀ ਵੱਖਰੀ ਬੋਲੀ ਹੈ ਨਾ, ਤੇ ਉਹ ਲਾਸਟ ਨੇਮ ਖੌਰ, ਆਪਾਂ ਕੌਰ ਕਹਿੰਦੇ ਉਹ ਖੌਰ ਕਹਿੰਦੇ ਆ, ਹੈ। ਤੇ ਅਸੀਂ ਜਿਹੜੇ ਆਪਾਂ ਦਵਾਈਆਂ ਵਗੈਰਾ ਜੋ ਲੈਣੀਆਂ ਆਉਂਦੀਆਂ, ਜਾ ਕੇ ਡਾਕਟਰ ਜਾਣਾ ਹੁੰਦਾ, ਤੇ ਉਹ ਇੱਦਾਂ ਹੀ ਅਸੀਂ ਲਾਸਟ ਟਾਈਮ ਸਿੰਘ ਤੇ ਖੌਰ ਕਹਿ ਕੇ ਹੀ ਅਸੀਂ ਤੁਹਾਨੂੰ ਬੁਲਾਉਂਦੇ, ਸਾਨੂੰ ਗੋਰੇ ਗੋਰੀਆਂ ਕੋਈ ਫਰਕ ਨਹੀਂ ਪੈਂਦਾ। ਮਿਹਰਬਾਨੀ ਗਿਆਨ ਸਿੰਘ ਜੀ, ਬਹੁਤ ਮਿਹਰਬਾਨੀ ਗੱਲਬਾਤ ਕਰਨ ਵਾਸਤੇ ਤੁਹਾਡੀ, ਔਰ ਨਾਲ ਦੀ ਨਾਲ ਅਸੀਂ ਗੱਲ ਜਿਹੜੀ ਕਰੀਏ ਤਾਂ ਬ੍ਰੇਕ ਲੈਣੀ ਪੈਣੀ ਹੈ, ਬ੍ਰੇਕ ਤੋਂ ਬਾਅਦ ਫਿਰ ਗੱਲਬਾਤ ਕਰਾਂਗੇ। ਔਰ ਜਿਹੜੀ ਗੱਲ ਕੱਲ੍ਹ ਚੱਲੀ ਸੀ, ਸਾਡੇ ਇੱਕ ਕਾਲਰ ਨੇ ਵੀ ਉਹ ਗੱਲ ਕਹੀ ਸੀ ਕਿ ਅਸੀਂ ਆਪ ਹੀ ਅਗਰ ਕੁਛ ਖਤਮ ਕਰ ਰਹੇ ਤਾਂ ਅਸੀਂ ਆਪ ਹੀ ਕਰ ਰਹੇ, ਕੋਈ ਹੋਰ ਨਹੀਂ ਕਰ ਰਿਹਾ। ਜੇ ਅਸੀਂ ਹੁਣ ਸਿੰਘ ਕੌਰ ਦੀ ਜਾਣ ਵਾਲੀ ਤੀਜੀ ਪੀੜ੍ਹੀ ਦੀ ਗੱਲ ਕਰੀਏ,
ਕਿ ਉੱਥੇ ਦੇ ਜੀ ਉਹ ਤਾਂ ਸਿੰਘ ਤਾਂ ਪਤਾ ਹੀ ਨਹੀਂ ਵੀ ਉਹ ਸਿੰਘ ਹੈ ਕੌਣ ਹੈ, ਤਾਂ ਉਹ ਫਿਰ ਉਹਦੇ 'ਚ ਸਾਡੇ ਕਸੂਰ ਹੈ, ਕਿਸੇ ਹੋਰ ਦਾ ਕਸੂਰ ਨਹੀਂ। ਕੀ ਵਿਚਾਰ ਨੇ ਤੁਹਾਡੇ, ਜਾਂ ਇਹ ਤਰਕ ਕਿੰਨਾ ਕੁ ਸਹੀ ਹੈ ਕਿ ਉਹ ਅਸੀਂ ਜੀ ਗੋਰਿਆਂ 'ਚ ਕੰਮ ਕਰਨਾ ਹੁੰਦਾ ਕਰਕੇ ਤਾਂ ਨਾਮ ਜਿਹੜਾ ਸੌਖਾ ਰੱਖਿਆ, ਇਹਦੇ ਬਾਰੇ ਵੀ ਤੁਸੀਂ ਆਪਣੇ ਵਿਚਾਰ ਦੇ ਸਕਦੇ ਹੋ ਡੀਸੈਂਟਲੀ। ਸਭ ਸਤਿਕਾਰਯੋਗ ਨੇ ਜਿੰਨੇ ਸਰੋਤੇ ਸਾਡੇ ਦਰਸ਼ਕ ਹੈਗੇ ਨੇ, ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਬ੍ਰੇਕ ਤੋਂ ਬਾਅਦ ਫਿਰ ਲੈਂਦੇ ਕਾਲਾਂ, ਦੇਖਦੇ ਰਹੋ ਜਸ ਪੰਜਾਬੀ। ਬ੍ਰੇਕ ਤੋਂ ਬਾਅਦ ਸਵਾਗਤ ਜੀ ਤੁਹਾਨੂੰ ਜਲਵੇ ਜੱਗੀ ਦੇ ਪ੍ਰੋਗਰਾਮ ਦੇ ਵਿੱਚ। ਫਟਾਫਟ ਕਾਲਾਂ ਲੈਂਦੇ ਹਾਂ, ਜਾਣਦੇ ਤੁਹਾਡੇ ਵਿਚਾਰ ਕੀ ਹੈਗੇ ਨੇ। ਜਿਹੜਾ ਸਾਡਾ ਮਸਲਾ ਗੱਲ ਪੰਜਾਬੀ ਦੀ ਚੱਲੀ ਸੀ, ਪੰਜਾਬੀ ਤੋਂ ਬਾਅਦ ਸਾਡੀ ਆਪਣੀ ਹੋਣ ਦੀ ਗੱਲ ਜਿਹੜੀ ਹੈਗੀ ਉਹ ਚੱਲੀ। ਹੈਲੋ, ਹੈਲੋ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੁਰਿੰਦਰ ਸਿੰਘ ਜੀ। ਕਿਆ ਹਾਲ ਚਾਲ ਹੈ ਜੱਗੀ ਜੀ ਆਪਕੇ? ਹਮ ਬੜੀਆ ਹੈ ਜੇ, ਕੈਸਾ ਟੋਆ ਪਾਟਾ ਹੈ, ਨਾ ਲੰਘਾ ਜਾਤਾ ਹੈ ਨਾ ਟੋਫਾ ਜਾਤਾ ਹੈ। ਮੋਦੀ ਸਾਹਿਬ ਅਮਰੀਕਾ ਮੈਂ ਆਏ ਤੋ ਹਿੰਦੀ ਬੋਲਣੀ ਪੜੇਗੀ ਭਾਈ। ਨਹੀਂ ਪਰ ਇੱਕ ਗੱਲ ਦੇਖੋ ਜਿਹੜੀ ਵੱਡੀ ਗੱਲ ਸਭ ਤੋਂ, ਉੱਥੇ ਅਮਿਤ ਸ਼ਾਹ ਨੇ ਕਿਹਾ ਵਨ ਨੇਸ਼ਨ ਵਨ ਲੈਂਗੁਏਜ, ਤੇ ਮੋਦੀ ਇੱਥੇ ਜਿਹੜਾ ਬਿਆਨ ਦੇ ਕੇ ਗਿਆ ਉਹ ਦੇ ਕੇ ਗਿਆ ਵੀ ਆਪਣੀ ਮਾਤਰ ਭਾਸ਼ਾ ਕੋ ਨਹੀਂ ਭੁੱਲਣਾ ਚਾਹੀਏ। ਬਿਲਕੁਲ ਬਿਲਕੁਲ, ਬੜਾ ਕੁਛ ਨਹੀਂ ਹੈ ਇਹ ਗਿਰ ਘਟਿਆ, ਮਿੰਟ ਮਿੰਟ ਦੇ ਰੰਗ ਬਦਲਦੇ ਜੱਗੀ ਜੀ, ਨਹੀਂ ਝੱਟ ਫਿਰ ਜਾਣਾ ਹੁੰਦਾ, ਇਹ ਗੱਲ ਪੱਕੀ। ਅੱਛਾ ਇਹਦਾ ਹੁਣ ਆਪਣੇ ਤਾਂ ਹਜੇ ਠੀਕ, ਇੱਕ ਮੈਂ ਗੱਲ ਤੁਹਾਨੂੰ ਪੁੱਛਣੀ, ਮੈਨੂੰ ਫਿਰ ਚੇਤਾ ਭੁੱਲ ਜਾਣੀ ਪਈ, ਜਿਹੜੇ ਗੁਰਦਾਸ ਮਾਨ ਜੀ ਇਹ ਸਿਗਰਟਾਂ ਵੀ ਪੀਂਦੇ ਆ? ਮੇਰਾ ਖਿਆਲ ਹੋ ਸਕਦਾ ਕੋਈ ਵੱਡੀ ਗੱਲ ਨਹੀਂ, ਪਰ ਆਪਾਂ ਦਾਅਵੇ ਨਾਲ ਨਹੀਂ ਗੱਲ ਕਹਿ ਸਕਦੇ ਕੁਛ। ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਸਿਗਰਟ ਪੀ ਕੇ ਸਟੇਜ 'ਤੇ ਤਾਂ ਗਾਣਾ ਗਾ ਕੇ ਫਿਰ ਸਿਗਰਟ ਪੀਂਦਾ ਆ, ਇੱਦਾਂ ਮੈਨੂੰ ਪਤਾ ਲੱਗਾ। ਪਰ ਮੈਂ ਪਰਸਨਲ ਅਸੀਂ ਪ੍ਰੋਗਰਾਮ ਪ੍ਰੋਗਰਾਮ ਤਾਂ ਅਸੀਂ ਬਹੁਤ ਇਕੱਠੇ ਕੀਤੇ, ਪਰ ਇੱਦਾਂ ਦੀ ਕੋਈ ਗੱਲ ਲੱਗੀ ਤਾਂ ਨਹੀਂ ਕਦੇ, ਬਾਕੀ ਪਤਾ। ਆਹੋ, ਮੈਂ ਵੀ ਕਿਹਾ ਵੀ ਇੱਦਾਂ ਦੀ ਗੱਲ ਤਾਂ ਕੋਈ ਹੈ ਨਹੀਂ ਗੀ। ਚਲੋ ਚਲੋ ਠੀਕ ਹੈ, ਸਾਡੇ ਕਈ ਜਿਹੜੀਆਂ ਗਾਇਕਾਵਾਂ ਨੇ ਇੱਕ ਅੱਧੀ ਬਾਲੀਆਂ, ਹਾਂਜੀ ਹਾਂਜੀ, ਉਹ ਫਿਰ ਗਰਮ ਪਾਣੀ 'ਚ ਵੀ ਰਮ ਰੁਮ ਮਾੜਾ ਮੋਟਾ ਲਾ ਲੈਂਦੇ ਸੀ, ਉਹ ਇੱਦਾਂ ਦਾ ਕੰਮ ਸੀਗਾ। ਹਾਂਜੀ, ਸਾਡੇ ਢਾਡੀ ਢਾਡੀ ਬਹੁਤ ਆਪਣੇ ਹੋਏ ਜਿਹੜੇ ਪੈਗ ਲਾ ਕੇ ਚੜ੍ਹਦੇ ਸਟੇਜ 'ਤੇ। ਚਲੋ ਆਪਾਂ ਵਿਸ਼ੇ ਵੱਲ ਸੁਰਿੰਦਰ ਸਿੰਘ ਜੀ ਆਈਏ, ਕੀ ਲੱਗਦਾ ਇਹਦਾ ਕੀ ਹੱਲ ਲੱਗਦਾ ਸਾਨੂੰ ਕਿ ਜਿਹੜਾ ਜਿਹੜੀ ਨਾਮ ਪੰਜਾਬੀ ਦੇ ਨਾਲ ਨਾਲ ਇਹ ਵੀ ਚੀਜ਼ ਬਚੀ ਰਹੇ, ਸਿੰਘ ਕੌਰ ਦਾ ਵੀ ਲੋਕਾਂ ਨੂੰ ਪਤਾ ਰਹੇ? ਇਹ ਕਿਤੇ ਨਹੀਂ ਕੁਛ ਜਾਣਾ ਜੱਗੀ ਜੀ, ਇੱਦਾਂ ਘੁੰਮਦਾ ਰਹਿੰਦਾ ਹੁੰਦਾ। ਹਜੇ 500 ਸਾਲ ਹੋਇਆ ਗੁਰੂ ਨਾਨਕ ਜੀ ਨੂੰ, 550 ਸਾਲ ਪੰਜਾਬੀ ਤਾਂ ਬਹੁਤ ਪੁਰਾਣੀ ਆ, ਬਾਬਾ ਫਰੀਦ ਕਬੀਰ ਤੋਂ ਲਾ ਕੇ ਤੁਰੀ ਆਉਂਦੀ ਪਹਿਲਾਂ ਤੋਂ ਹੀ। ਗੁਰਦਾਸ ਮਾਨ ਕਹਿੰਦੇ ਭਗਤ ਸਿੰਘ ਵੇਲੇ ਪੰਜਾਬੀ ਹੈ ਨਹੀਂ ਸੀ, ਉਰਦੂ ਸੀ ਉਦੋਂ। ਨਹੀਂ ਕਿਉਂ ਹੈ ਨਾ ਸੀ, ਪੰਜਾਬੀ ਸੀਗੀ, ਪਰ ਜਿਹੜਾ ਉਸ ਵੇਲੇ ਉਹ ਗੱਲ ਉਹਦੀ ਠੀਕ ਹੈ ਵੀ ਜਿਹੜੀ ਉਦੋਂ ਬਾਅਦ ਜਾਂ ਉਦੋਂ ਪਹਿਲਾਂ ਜਿਹੜੀ ਆਪਣੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਹਦੇ 'ਚ ਜਿਹੜੀ ਮਾਤ ਰਾਜ ਭਾਸ਼ਾ ਸੀ ਉਹ ਪਰਸ਼ੀਅਨ ਸੀਗੀ। ਰਾਜ ਭਾਸ਼ਾ ਹੋਰ ਹੈ, ਮਾਤ ਭਾਸ਼ਾ ਹੋਰ ਹੈ ਸਾਡੀ। ਚਲੋ ਅਸੀਂ ਹਾਂਜੀ, ਮਾਤ ਭਾਸ਼ਾ ਉਦੋਂ ਵੀ ਪੰਜਾਬੀ ਸੀ, ਕਿਉਂ ਨਹੀਂ ਸੀ ਪੰਜਾਬੀ? ਅਸੀਂ ਦੇਖੋ ਗੁਆਂਢੀ ਰਹੇ ਹਾਂ, ਅੰਮ੍ਰਿਤ ਛਕਿਆ ਸੀ ਉਹਨਾਂ ਦੇ ਪਰਿਵਾਰ ਨੇ, ਮਾਤਾ ਪਿਤਾ ਨੇ, ਸਾਡੇ ਨਾਲ ਹੀ ਪਿੰਡ ਸੀ, ਉੱਥੇ ਵੀ ਸਾਡੇ ਨਾਲ ਹੀ ਪਿੰਡ ਆ, ਸਾਡੇ ਬਜ਼ੁਰਗਾਂ ਦਾ ਆਉਣ ਜਾਣ ਸੀ, ਸਿੱਖ ਧਰਮ ਨੂੰ ਮੰਨਦੇ ਸੀ, ਕਬੂਲ ਕਰਦੇ ਸੀ। ਉਹ ਵੀ ਜਦ ਉਹਨਾਂ ਨੂੰ ਜੇਲ੍ਹ ਦੇ ਵਿੱਚ ਮਿਲੇ ਆ ਉਹ ਭਾਈ ਰਣਜੀਤ ਸਿੰਘ, ਤਾਂ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਿਆ ਸੀ, ਪਰ ਫਿਰ ਉਹਨਾਂ ਨੂੰ ਫਾਂਸੀ ਦਾ ਟਾਈਮ ਆ ਗਿਆ ਤਾਂ ਚਲੇ ਗਏ। ਬਿਲਕੁਲ ਪੰਜਾਬੀ ਬੋਲਦੇ ਸੀ, ਕਿਵੇਂ ਨਹੀਂ ਬੋਲਦੇ, ਪੜ੍ਹਦੇ ਸੀ ਪੰਜਾਬੀ, ਉਰਦੂ ਕਿਉਂ ਪੜ੍ਹਦੇ ਸੀ, ਉਹ ਸਾਹਿਤ ਪੜ੍ਹਦੇ ਨੇ ਪੰਜਾਬੀ ਦਾ। ਕਰਤਾਰ ਸਿੰਘ ਜਿਹੜੀ ਉਹ ਕਿਤਾਬ ਦਾ ਪੰਨਾ ਮੋੜ ਕੇ ਗਏ ਆ, ਉਹ ਕਿਤਾਬ ਪੜ੍ਹ ਲਵੇ ਉਹ ਗੁਰਦਾਸ ਮਾਨ ਜਿਹੜੀ ਦਾ ਪੰਨਾ ਮੁੜ ਕੇ ਫਾਂਸੀ ਚੜ੍ਹਨ ਵੇਲੇ, ਪੰਜਾਬੀ ਦੀ ਕਿਤਾਬ ਸੀ ਉਹ ਜਿਹੜੀ ਕਰਤਾਰ ਸਿੰਘ ਸਰਾਭਾ ਨੇ ਇੱਥੇ ਸਟੋਕਟਨ ਗੁਰੂ ਘਰ ਦੇ ਉੱਥੇ ਡੇਕ ਦੇ ਥੱਲੇ ਬੈਠ ਕੇ ਲਿਖਿਆ ਸੀ, ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ ਤੇ ਪੰਜਾਬੀ। ਬਿਲਕੁਲ ਬਿਲਕੁਲ। ਅੱਛਾ ਚਲੋ, ਅਸੀਂ ਇਹਦਾ ਹੱਲ ਕੀ ਹੈ ਜੀ, ਅਸੀਂ ਸਾਨੂੰ ਥੋੜ੍ਹਾ ਜਿਹਾ ਚਾਹੀਦਾ ਨਹੀਂ ਕਿ ਨਿਆਣੇ ਦੇ ਨਾਂ ਨੂੰ ਜਿਹੜੇ ਨਾਲ ਮਾੜਾ ਮੋਟਾ ਸਿੰਘ ਲਾ ਕੇ ਰੱਖੀਏ, ਜਾਂ ਕੋਈ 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 ਅਸੀਂ ਮੈਂ ਜਿਹੜੇ ਰੱਖਣੇ ਪੇਪਰਾਂ ਦੇ ਵਿੱਚ ਵੀ ਨਾਮ ਦੇਖਦੇ ਨਾ, ਪੇਪਰਾਂ ਦੇ ਵਿੱਚ ਜਾਂ ਪਾਸਪੋਰਟ 'ਤੇ ਵੀ ਨਾਮ ਸਿੰਘ ਨਹੀਂ ਹੈਗਾ। ਆਪਣੇ ਤੱਕ ਸਾਡੇ ਤੱਕ ਇਹ ਸੀਗਾ ਕਿ ਪਾਸਪੋਰਟ 'ਤੇ ਜ਼ਰੂਰ ਸਿੰਘ ਸੀ, ਉੱਦਾਂ ਚਾਹੇ ਬਦਲਿਆ ਜੀ। ਜੀ ਨਹੀਂ, ਸਾਨੂੰ ਇਹਦੀ ਕਦਰ ਨਹੀਂ ਇਹ ਲਾਉਣਾ ਚਾਹੀਦਾ, ਕਦਰ ਇਹ ਜੀ ਸਾਨੂੰ ਇਸ ਕਰਕੇ ਨਹੀਂ ਵੀ ਜਿਹੜਾ ਸਿੰਘ ਸ਼ੇਰ ਨੂੰ ਕਹਿੰਦੇ ਤੇ ਕੌਰ ਮਹਾਰਾਣੀ ਹੁੰਦੀ, ਤੇ ਇਹ ਗੁਰੂ ਗੋਬਿੰਦ ਸਿੰਘ ਦੀ ਆਪਣੀ ਜਾਣੀ ਇਹ ਵਸੀਅਤ ਆ, ਗੁਰੂ ਗੋਬਿੰਦ ਸਿੰਘ ਦੀ ਇਹ ਪੈਦਾਇਸ਼ ਆ, ਜਿਹੜਾ ਸਿੰਘ ਔਰ ਕੌਰ ਪਹਿਲਾਂ ਰਾਜਪੂਤ ਲਾ ਰੱਖ ਸਕਦੇ ਸੀ, ਆਪਾਂ ਕੋਈ ਹੋਰ ਨਹੀਂ ਸੀ ਲਾ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅੰਮ੍ਰਿਤ ਛਕਾਇਆ ਉਦੋਂ ਸਿੰਘ ਔਰ ਕੌਰ ਲਿਆ, ਉਹਨੇ ਕਿਹਾ ਮੇਰਾ ਸਿੰਘ ਸ਼ੇਰ ਆ ਤੇ ਮੇਰੀ ਜਿਹੜੀ ਧੀ ਆ ਇਹ ਪਟਰਾਣੀ ਮਹਾਰਾਣੀ ਹੈ, ਇਸ ਕਰਕੇ ਕੌਰ ਤੇ ਸਿੰਘ ਦਾ ਇਹ ਮਤਬਲ ਨਿਕਲਦਾ। ਜਿਹੜੇ ਹੁਣ ਅੱਜ ਕੱਲ ਦੇ ਗਾਇਕ ਆ, ਜਾਂ ਆਪਾਂ ਵੀ ਆ ਬਾਹਰ ਨੂੰ ਭੱਜਦੇ ਆ, ਜਾਂ ਆਪਾਂ ਇਹ ਬੰਬੇ ਵੱਲ ਨੂੰ ਉਧਰ ਨੂੰ ਕਿਤੇ ਜਾ ਬਾਹਰ ਪੰਜਾਬ ਛੱਡ ਕੇ ਕੋਠੀਆਂ ਬਣਾਉਂਦੇ, ਆਪਾਂ ਵੀ ਇਧਰ ਆ ਕੇ ਬਹਿ ਗਏ ਆ, ਪਰ ਜਿਹੜੇ ਪੁਰਾਣੇ ਗਾਇਕ ਜਾਂ ਪੁਰਾਣੇ ਹੋਏ ਬੰਦੇ ਜਿਹੜੇ, ਉਹਨਾਂ ਦੇ ਮੈਂ ਤੁਹਾਨੂੰ ਇੱਕ ਰਾਜਬਲੀ ਦੇ ਦੋ ਛੰਦ ਸੁਣਾਉਣਾ ਮੜ ਜੇ ਜੀ, ਆਪਣਾ ਬ੍ਰੇਕ ਦਾ ਸਮਾਂ ਕਹਿਣ।
ਇੱਕੋ ਇੱਕ ਅੱਧਾ ਮਿੰਟ ਕਹਿਣ ਲੱਗੇ ਫਰਿਸ਼ਤੇ ਨੂੰ ਮੇਰੀ ਲੂਰ ਲੈ ਜਾ ਜਿੱਧਰ ਨੂੰ ਜੀ ਤੇਰਾ, ਪਰ ਸੱਜਣ ਮਲਾ ਦੇ ਮੀ ਮਨ ਲੈ ਰੱਬ ਦਾ ਵਾਸਤਾ ਮੇਰਾ, ਫਿਰ ਲੈ ਜਾਈ ਅਰਸ਼ਾਂ ਤੇ ਕੇਰਾ ਤੂੰ ਸਾਹੋ ਸੈਰ ਕਰਾ ਦੇ, ਵੀਰ ਬਾਰਡਰ ਲੰਘ ਕੇ ਤੇ ਵੇਖ ਲਓ ਕਬਰ ਗੁਰੂ ਦੀ ਆ ਕੇ, ਪੌਰ ਉੱਡਿਆ ਜਾ ਵੀ ਕਰਦਾ ਜਾਂਦਾ ਸਾਹੋ ਸਾਹੋ, ਕਹੇ ਜਨਮ ਭੂਮਿਕਾ ਮੇ ਮੇਰੀ ਅਰਥੀ ਮੋੜ ਲਿਆਓ, ਬਾਜੋ ਸੱਜਣ ਪਿਆਰਿਆਂ ਦੇ ਕਹੂੰਗੀ ਸੁਰਗਾਂ ਵਿੱਚ ਮੈਂ ਜਾ ਕੇ, ਵੀਰ ਬਾਰਡਰ ਲੰਘ ਕੇ ਤੇ ਵੇਖ ਲਓ ਕਬਰ ਗੁਰੂ ਦੀ ਆ ਕੇ। ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਾਲ ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। 647 ਏਰੀਆ ਕੋਡ, ਮੇਰਾ ਖਿਆਲ ਧੀਰ ਸਾਹਿਬ ਦਾ ਨੰਬਰ ਲੱਗਦਾ। ਹੈਲੋ ਸਤਿ ਸ਼੍ਰੀ ਅਕਾਲ ਜੀ। ਬੇਨਤੀ ਜਿਹੜੀ ਹੁੰਦੀ ਹੈ ਜੀ ਕਿ ਫੋਨ ਵੱਲ ਧਿਆਨ ਕਿਰਪਾ ਕਰਕੇ ਜ਼ਰੂਰੀ ਹੈ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸਰਦਾਰ ਜੱਗੀ ਸਾਹਿਬ, ਕੀ ਹਾਲ ਜੀ? ਜੀ ਵਧੀਆ ਸਰ, ਵਧੀਆ। ਕੌਣ ਬੋਲਦੇ? ਹਾਂਜੀ, ਮੈਂ ਹਰਪ੍ਰੀਤ ਬੋਲ ਰਿਹਾ। ਹਾਂਜੀ ਹਾਂਜੀ ਹਰਪ੍ਰੀਤ, ਕੀ ਕਹਿਣਾ ਚਾਹੁੰਦੇ? ਹਾਂਜੀ ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ, ਚਲੋ ਕੱਲ ਤਾਂ ਦੋਵੇਂ ਮੈਂ ਵੇਖਿਆ ਸੀ ਪ੍ਰੋਗਰਾਮ, ਕੋਈ ਸਿੰਘ ਦਾ ਪਾ ਕੇ ਪੰਗਾ ਜਿਹਾ ਬਹਿ ਗਿਆ ਇੱਕ ਦੋ ਭਾਈ ਸਾਹਿਬ। ਨਹੀਂ ਨਹੀਂ, ਉਹ ਤਾਂ ਉਹਨਾਂ ਨੇ ਕਹੋ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਾਸਾਂ ਦੀ ਬਾਣੀ ਆ ਜੀ ਜੀ, ਉਹ ਕਮਿਊਨਿਟੀਆਂ ਦੀ ਬੜੀ ਬਾਣੀ ਆ, ਪਰ ਇਹ ਉਹਨਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਹਟ ਜੀ, ਉੱਥੇ ਸਿੰਘ ਕਿਉਂ ਨਹੀਂ ਲੱਗਾ? ਅੱਛਾ ਅੱਛਾ ਅੱਛਾ, ਸਿੰਘ ਜਿਹੜਾ ਹੁਣ ਭਾਈ ਭਾਈ ਸਾਹਿਬ ਕਹਿ ਕੇ ਗਏ ਆ, ਗੱਲ ਸਹੀ ਆ। ਰਾਜਪੂਤ ਤੋਂ ਪਹਿਲਾਂ ਸਿੰਘ ਹੁੰਦੇ ਸੀ, ਰਾਜਪੂਤ ਸਿੰਘ ਜਿਹੜੇ ਉਹ ਰਾਜੇ ਹੁੰਦੇ ਸੀ। ਅੱਛਾ ਜੀ, ਤੇ ਰਾਜਿਆਂ ਨੂੰ ਸਿੰਘ ਕਿਹਾ ਜਾਂਦਾ ਸੀ ਤੇ ਸ਼ੇਰ ਕਿਹਾ ਜਾਂਦਾ ਸੀ, ਤੇ ਕੌਰ ਜਿਹੜੀ ਆ ਉਹ ਰਾਣੀ ਹੁੰਦੀ ਸੀ ਜਾਂ ਸ਼ੇਰਨੀ ਹੁੰਦੀ ਸੀ। ਜੀ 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 ਜੀ, ਇਹ ਆਪਾਂ ਗੱਲ ਕਰਦੇ ਪਹਿਲਾਂ ਹੀ ਇੱਕ ਸਿੰਘ ਦੀ ਪਛਾਣ ਵੱਖਰੀ ਹੈਗੀ ਆ, ਜੋ ਕਿ ਅਲੋਪ ਹੁੰਦੀ ਜਾ ਰਹੀ ਲੱਗਦੀ, ਕਿਉਂਕਿ ਬੱਚਿਆਂ ਦੇ ਅਸੀਂ ਆਪਾਂ ਨੇ ਤੇ ਪਾਸਪੋਰਟਾਂ ਦੇ ਆਪਣੇ ਨਾਮ ਸਿੰਘ ਹੁੰਦੇ ਸੀ ਵੈਸੇ, ਚਲੋ ਕੋਈ ਵੀ ਨਾਮ ਨਿਕਨੇਮ ਕੋਈ ਵੀ ਹੁੰਦਾ ਸੀ। ਅੱਜ ਕੱਲ੍ਹ ਜਿਹੜੇ ਬੱਚਿਆਂ ਦੇ ਪੇਪਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜਾਂ ਪਾਸਪੋਰਟਾਂ ਦੇ ਨਾਮ ਹੈ, ਉਹ ਵੀ ਆਪਣੇ ਪੰਜਾਬੀਆਂ ਨੇ ਦੂਸਰੇ ਸ਼ਾਰਟ ਹੀ ਰੱਖੇ ਹੋਏ ਆ। ਬੱਚਿਆਂ ਦੇ ਵੇਖੋ, ਆਪਾਂ ਨਾਂ ਤੇ ਸਾਰਿਆਂ ਨੇ ਰੱਖੇ ਆ, ਸਿੰਘ ਰੱਖੇ, ਕੋਰ ਰੱਖੇ ਹੋਏ ਆ ਨਾ, ਉਹਦੇ ਨਾਲ ਇਹ ਗੱਲ ਨੀ ਬਣਦੀ। ਹਾਂ ਠੀਕ ਆ, ਚਲੋ ਠੀਕ ਆ, ਗੁਰਦੁਆਰਾ ਸਾਹਿਬ ਜਾਂਦੇ ਆ, ਬੱਚਿਆਂ ਨੂੰ ਦੱਸਦੇ ਆ ਵੀ ਆਹ ਸਾਡਾ ਕਲਚਰ ਆ ਇੱਦਾਂ ਵਾ, ਪਰ ਇਹਦੇ ਨਾਲ ਜ਼ਿਆਦਾ ਫਰਕ ਨਹੀਂ ਬਣਦਾ। ਇਹਦੇ ਨਾਲ ਉਹ ਗੱਲ ਹੋ ਜਾਂਦੀ ਹੈ, ਆਪਾਂ ਇੱਕ ਕੱਟੜਤਾ ਵਿੱਚ ਤੁਰੇ, ਕੱਟੜਤਾ ਦੇ ਵਿੱਚ ਜਿਹੜੀ ਜਾਂਦੀ ਹੈ ਨਾ ਦੁਨੀਆ, ਉਹ ਹਮੇਸ਼ਾ ਫੇਲ ਹੁੰਦੀ ਆ, ਕਿਉਂਕਿ ਪ੍ਰਮਾਤਮਾ ਦਾ ਕੋਈ ਧਰਮ ਨਹੀਂ ਆ। ਪ੍ਰਮਾਤਮਾ ਕੀ ਅਸੀਂ ਉੱਠਿਆ ਗਿਆ ਵਾ, ਉਹ ਇੱਕੋ ਜਾਤ ਆ, ਸਭੇ ਕੀ ਪਛਾਣ ਲਓ, ਜੋ ਵੀ ਪ੍ਰਮਾਤਮਾ ਦਾ ਰੂਪ ਆ ਇੱਕੋ ਜਾਤ ਆ ਉਹਦੀ, ਤੇ ਸਿੰਘ ਲਾਉਣ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ। ਸਿੰਘ ਵਾਲੇ ਕੰਮ ਆਉਣੇ ਚਾਹੀਦੇ, ਉਹਦੇ ਨਾਲ ਭਾਵੇਂ ਤੁਸੀਂ ਦਾੜੀ ਕੇਸ ਰੱਖੀ ਹੈ ਜਾਂ ਨਹੀਂ ਰੱਖੀ, ਉਹਦੇ ਨਾਲ ਫਰਕ ਨਹੀਂ ਪੈਂਦਾ। ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਤੁਹਾਡੀ ਕਾਲ ਕਰਨ ਵਾਸਤੇ। ਚਲੋ ਆਪੋ ਆਪਣੇ ਵਿਚਾਰ ਹੈਗੇ ਜੀ, ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੈ, ਪਰ ਜਿਹੜੀ ਚੀਜ਼ ਮੈਨੂੰ ਲੱਗਿਆ ਕਿ ਨਾਲ ਨਾਲ ਥੋੜ੍ਹਾ ਥੋੜ੍ਹਾ ਅਸੀਂ ਅਗਰ ਜ਼ਿਕਰ ਕਰਦੇ ਰਹੀਏ ਤਾਂ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਫਰਕ ਪੈਂਦਾ, ਚਾਹੇ ਚਾਹੇ ਮੈਂ ਆਪਣੇ ਆਪ ਨੂੰ ਹੀ ਸਿਰਫ ਬਦਲਿਆ, ਚਾਹੇ ਆਪਣੇ ਆਪ ਨੂੰ ਕਰਿਆ, ਅਤੇ ਉਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਹੋਰ ਲੋਕ ਵੀ ਇਸ ਚੀਜ਼ ਬਾਰੇ ਸੋਚਣ ਕਿ ਵਾਕਿਆ ਸਾਨੂੰ ਕਿਸੇ ਨਾ ਕਿਸੇ ਹੱਦ 'ਤੇ ਜਾ ਕੇ ਨਾਮ ਜਿਹੜੇ ਬੱਚਿਆਂ ਦੇ ਆ ਉਹ ਸਿੰਘ ਲਾਉਣਾ ਜ਼ਰੂਰ ਚਾਹੀਦਾ, ਚਾਹੇ ਅਸੀਂ ਬੁਲਾਉਂਦੇ ਚਾਹੇ ਨਹੀਂ ਬੁਲਾਉਂਦੇ, ਚਾਹੇ ਅਸੀਂ ਵੈਸੇ ਨਿਕਨੇਮ ਰੱਖਿਆ ਹੋਇਆ ਕੋਈ ਰੱਖਿਆ, ਉਹ ਵੱਖਰੀ ਗੱਲ ਹੈਗੀ ਹੈ। ਚਲੋ ਬ੍ਰੇਕ ਤੋਂ ਬਾਅਦ ਫਿਰ ਕਰਾਂਗੇ ਗੱਲਾਂ ਬਾਤਾਂ, ਦੇਖਦੇ ਰਹੋ ਜਸ ਪੰਜਾਬੀ। ਜੀ ਹਾਜ਼ਰ ਹਾਂ, ਬ੍ਰੇਕ ਤੋਂ ਬਾਅਦ ਫਟਾਫਟ ਲੈਂਦੇ ਹਾਂ ਕਾਲਾਂ, ਜਾਣਦੇ ਤੁਹਾਡੇ ਵਿਚਾਰ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਜਗਤਾਰ ਸਿੰਘ ਜੀ, ਮੈਂ ਗੁਰਮੇਲ ਸਿੰਘ ਜੀ ਬੋਲਦਾ ਜੀ। ਮੈਂ ਪਹਿਲਾਂ ਤੁਹਾਡਾ ਫੋਨ ਆਨ ਕੀਤਾ ਸੀ, ਵੀ ਤੁਹਾਡਾ ਧਿਆਨ ਸ਼ਾਇਦ ਕਿਤੇ ਮਤਲਬ ਉਹਦੇ ਆਸੇ ਪਾਸੇ। ਨਹੀਂ ਨਹੀਂ, ਹਾਂ ਮੈਨੂੰ ਤੁਹਾਨੂੰ ਮੈਂ ਤੁਹਾਨੂੰ ਟੈਲੀਵਿਜ਼ਨ ਤੇ ਸੁਣ ਰਿਹਾ ਸੀ, ਪਰ ਮੇਰੇ ਟੈਲੀਫੋਨ ਤੇ ਮਿਊਜ਼ਿਕ ਹੀ ਵੱਜੀ ਗਿਆ। ਮੈਂ ਹੈਲੋ ਹੈਲੋ ਵੀ ਕੀਤਾ ਪਰ ਕੋਈ ਆਵਾਜ਼ ਨਹੀਂ ਸੀ ਆ ਰਹੀ। ਮੈਂ ਇਧਰੋਂ ਕੀਤੀ ਇੱਕ ਦੋ ਵਾਰੀ ਹੈਲੋ, ਦੋ ਤਿੰਨ ਵਾਰੀ। ਚਲੋ ਖੈਰ ਆਪਣੀ। ਹਾਂਜੀ ਹਾਂਜੀ, ਅੱਛਾ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਕੁਛ ਇੱਕ ਭਾਈ ਸਾਹਿਬ ਨੇ ਕੁਛ ਹਫ਼ਤੇ ਪਹਿਲਾਂ ਕਿਹਾ ਸੀ ਕਿ ਤੁਸੀਂ ਅਗਰ ਆਪਣੀ ਸਬਜ਼ੀਆਂ ਦੇ ਵਿੱਚ ਸੋਨੇ ਦਾ ਪਾਣੀ ਪਾਵੋ, ਉਹਦੇ ਨਾਲ ਸਬਜ਼ੀਆਂ ਬਹੁਤ ਹੋਣਗੀਆਂ। ਮੇਰੀਆਂ ਸਬਜ਼ੀਆਂ ਉਸ ਤੋਂ ਬਾਅਦ ਬਹੁਤ ਹੋਈਆਂ। ਮੈਂ ਹੀ ਦੱਸਿਆ ਸੀ, ਮੈਨੂੰ ਸਾਨੂੰ ਇੱਥੇ ਦੱਸਿਆ ਸੀ ਕਿਸੇ ਨੇ। ਹਾਂਜੀ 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 ਹਾਂਜੀ, ਹਾਂ ਮੈਂ ਸੁਣਿਆ ਸੀ ਨਾ ਟੈਲੀਵਿਜ਼ਨ ਤੇ ਉਹ ਸਬਜ਼ੀਆਂ ਬਹੁਤ ਹੋਈਆਂ, ਕੱਦੂ ਮਿਰਚਾਂ ਤੇ ਆਪਣੇ ਆਪਣੀ ਸ਼ਿਮਲਾ ਮਿਰਚਾਂ ਤੇ ਟਮਾਟਰ। ਹਾਂਜੀ ਜੀ ਜੀ, ਧੜਾ ਧੜੀ ਹੁੰਦੀਆਂ ਫਿਰ।
ਹਾਨੀ ਤੇ ਬਹੁਤ ਹੋਈਆਂ। ਵਿਸ਼ੇ ਤੇ ਕੀ ਆਪਣਾ ਗੱਲਬਾਤ ਕਰਨੀ ਚਾਹੁੰਦੇ ਹੋ, ਜਿਹੜੀਆਂ ਚੀਜ਼ਾਂ ਦੀ ਲੋੜ ਹੈ ਸੋਚਣ ਦੀ, ਜਾਂ ਕੋਈ ਜਾਂ ਜਿਹੜਾ ਤਰਕ ਸਾਡਾ ਹੈਗਾ ਕਿ ਅਸੀਂ ਨਾਮ ਛੋਟਾ ਤਾਂ ਰੱਖਦੇ ਇੱਧਰ ਕਿ ਅਸੀਂ ਗੋਰਿਆਂ ਨਾਲ ਕੰਮ ਕਰਨਾ ਹੁੰਦਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਦੇਖੋ ਗੋਰਿਆਂ ਦੇ ਨਾਮ ਤੇ ਮੈਂ ਤੁਹਾਨੂੰ ਇਸ ਦੱਸਾਂ ਕਿ ਸਾਡੇ ਇੱਥੇ ਐਮ ਪੀ ਨੇ, ਕਈ ਐਮ ਪੀਆਂ ਨੇ ਵੀ ਛੋਟੇ ਛੋਟੇ ਨਾਂ ਰੱਖੇ ਹੋਏ ਨੇ ਜਿਹੜੇ ਇੱਥੇ ਸਾਡੇ, ਹਾਂਜੀ ਜਿਹੜੇ ਮੈਂਬਰ ਪਾਰਲੀਮੈਂਟ, ਮੈਂਬਰ ਪਾਰਲੀਮੈਂਟ ਮਤਲਬ ਕਿ ਗੋਰੇ ਆਪਣੇ ਪੰਜਾਬੀ, ਉਹਨਾਂ ਨੇ ਵੀ ਛੋਟੇ ਛੋਟੇ ਨਾਂ ਰੱਖੇ ਨੇ ਤੇ ਪਹਿਲਾ ਲਾਸਟ ਨੇਮ। ਅੱਛਾ ਹੁਣ ਜਦੋਂ 1993 ਦੇ ਵਿੱਚ, ਕਿਉਂਕਿ ਅਸੀਂ ਮੈਂ ਵੀ ਉਸ ਵੇਲੇ ਉੱਥੇ ਬੈਂਕਟ ਹਾਲ ਦੇ ਵਿੱਚ ਸੀ ਜਦੋਂ ਸਰਦਾਰ ਗੁਰਬਖਸ਼ ਸਿੰਘ ਮੱਲੀ ਉਹਨਾਂ ਨੇ ਇਲੈਕਸ਼ਨ ਜਿੱਤੇ ਸੀ ਔਰ ਉਹ ਇਸੇ ਨਾਂ ਦੇ ਉੱਤੇ ਮਸ਼ਹੂਰ ਹੋਏ। ਔਰ ਤੁਸੀਂ ਦੇਖੋ 19 ਸਾਲ ਉਹ ਕੈਨੇਡਾ ਦੀ ਪਾਰਲੀਮੈਂਟ ਦੇ ਮੈਂਬਰ ਰਹੇ ਨੇ, ਉਹਨਾਂ ਨੇ ਬਿਲਕੁਲ ਆਪਣਾ ਨਾਂ ਨੀ ਰੱਖਿਆ, ਉਹੀ ਗੁਰਬਖਸ਼ ਸਿੰਘ ਮੱਲੀ ਨਾਂ ਰੱਖਿਆ ਪੂਰਾ ਹੀ ਸੀ। ਹਾਂਜੀ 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 ਗੋਰਿਆਂ ਵਾਸਤੇ ਲੈਣਾ, ਹਾਂਜੀ ਹਾਂਜੀ ਤੇ ਉਹ ਇਲੈਕਸ਼ਨ ਜਿੱਤਦੇ ਰਹੇ ਨੇ, 6 ਵਾਰੀ ਜਿੱਤੇ ਨੇ ਉਹ ਲਗਾਤਾਰ। ਤੇ ਇਹ ਜਿਹੜਾ ਬਹਾਨਾ ਨਾ ਐਵੇਂ ਵੀ ਗੋਰਿਆਂ ਨੂੰ ਨਾਂ ਨੀ ਲੈਣੇ ਆਉਂਦੇ ਤੇ ਗੋਰਿਆਂ ਨੇ ਸਾਡੇ ਦੇਸ਼ ਦੇ ਵਿੱਚ ਹਕੂਮਤ ਕੀਤੀ ਆ ਉਦੋਂ ਉੱਥੇ ਸਾਰੇ ਨੌਲੇਜ ਦੇ ਸੀ ਸਾਡੇ ਲੋਕਾਂ ਦੇ। ਬਿਲਕੁਲ ਜੀ ਬਿਲਕੁਲ ਧੀਰ ਸਾਹਿਬ ਦਰੁਸਤ ਗੱਲ। ਹਾਂਜੀ ਹੁਣ ਹੁਣ ਕਈ ਰੀਅਲ ਸਟੇਟ ਵਾਲੇ ਕੋਈ ਗੈਰੀ ਬਣਿਆ ਫਿਰਦਾ ਕੋਈ ਕੁਛ, ਬਈ ਜਿਹੜੀ ਤੁਹਾਡਾ ਨਾਂ ਹੁੰਦਾ ਨਾ ਸਿੰਘ ਜਾਂ ਕੌਰ ਇਹ ਲਿਖਿਆ ਕਰੋ। ਮੈਂ ਕੈਨੇਡਾ ਦੇ ਵਿੱਚ ਆ ਕੇ ਮੇਰੀ ਫੈਮਿਲੀ ਵੀ ਅਸੀਂ ਸਾਰੇ ਆਪਣੇ ਸਿੰਘ ਤੇ ਕੌਰ, ਮੇਰੀ ਲੜਕੀ ਮਨਪ੍ਰੀਤ ਕੌਰ ਉਹ ਆਪਣਾ ਨਾਮ ਵਰਤਦੀ ਆ, ਇੱਥੋਂ ਦੀ ਕੌਰਨ ਹੈ। ਹਾਂਜੀ ਇਹ ਤੁਹਾਡੀ ਆਪਣੀ ਸ਼ਨਾਖਤ ਹੁੰਦੀ ਆ, ਇਹਦੇ ਨਾਲ ਪਤਾ ਲੱਗਦਾ ਤੁਹਾਡੇ ਕਲਚਰ ਦਾ, ਸਮਾਜ ਦਾ, ਚਾਹੇ ਤੁਸੀਂ ਪੱਗ ਬੰਨਦੇ ਹੋ ਜਾਂ ਨਹੀਂ ਬੰਨਦੇ ਤੁਹਾਡੇ ਨਾਂ ਤੋਂ ਪਤਾ ਲੱਗ ਜਾਂਦਾ। ਤੇ ਪੱਗ ਤਾਂ ਦੇਖੋ ਦਸਤਾਰ ਤਾਂ ਦੇਖੋ ਜੀ ਅਰਬਾਂ ਦੇ ਵਿੱਚ ਵੀ ਬੰਨੀ ਜਾਂਦੀ ਆ, ਪਾਕਿਸਤਾਨ ਚ ਵੀ ਕਈ ਬੰਨਦੇ ਨੇ, ਇਰਾਨ ਚ ਬੰਨਦੇ ਨੇ ਤੇ ਸਾਡੇ ਇੰਡੀਆ ਚ ਵੀ ਸਾਡੇ ਬਜ਼ੁਰਗ ਕਈ ਹਿੰਦੂ ਭਰਾ ਵੀ ਬੰਨਦੇ ਸੀ ਤੇ ਹੁਣ ਵੀ ਕਈ ਬੰਨਦੇ ਆ। ਹਾਂਜੀ ਬਿਲਕੁਲ, ਪਰ ਤੁਸੀਂ ਆਪਣੀ ਸ਼ਨਾਖਤ ਨਾਲ ਗਵਾਓ, ਐਵੇਂ ਛੋਟੇ ਛੋਟੇ ਨਾਂ ਰੱਖ ਕੇ ਨਾਂ ਵਿਗਾੜ ਤਾ। ਗੁਰੂਆਂ ਨੇ ਤਾਂ ਸਾਨੂੰ ਬਹੁਤ ਕੁਝ ਦਿੱਤਾ ਸੀ ਪਰ ਅਸੀਂ ਭੁੱਲਦੇ ਜਾ ਰਹੇ ਹਾਂ, ਬੜੇ ਦੁੱਖ ਦੀ ਗੱਲ ਹੈ। ਜੀ ਮਿਹਰਬਾਨੀ ਧੀਰ ਸਾਹਿਬ ਤੁਹਾਡੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜੀ। ਹੈਲੋ ਹੈਲੋ ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਬਹੁਤ ਕਿਰਪਾ ਜੀ ਕਿਰਪਾ। ਹਾਂਜੀ ਕੌਣ ਬੋਲਦੇ? ਅੱਛਾ ਮੈਂ ਬੂਟਾ ਸਿੰਘ ਬੋਲਦਾ ਜੀ। ਹਾਂਜੀ ਬੂਟਾ ਸਿੰਘ ਜੀ ਕੀ ਕਹਿਣਾ ਚਾਹੁੰਦੇ ਜੀ? ਅੱਛਾ ਜੀ ਮੈਂ ਇਹ ਕਹਿਣਾ ਚਾਹੁੰਦਾ ਵੀ ਪਹਿਲਾਂ ਤਾਂ ਸਰਦਾਰ ਜਗਤਾਰ ਸਿੰਘ ਜੀ ਜੱਗੀ, ਤੁਸੀਂ ਸਿੰਘ ਵੀ ਲਾਉਣੇ ਆ ਕੱਲਾ ਜਗਤਾਰ ਸਿੰਘ ਹੀ ਲਾਉਣੇ ਆ? ਨਹੀਂ ਜਗਤਾਰ ਸਿੰਘ ਜੱਗੀ ਨਾਮ ਜਗਤਾਰ ਸਿੰਘ ਹੀ, ਨਾਮ ਤਾਂ ਜਗਤਾਰ ਹੀ ਹੈ ਜਗਤਾਰ ਸਿੰਘ। ਨਹੀਂ ਤਾਂ ਹੀ ਮੈਂ ਸਰਦਾਰ ਕਿਹਾ ਨਾ। ਦੇਖੋ ਜੀ ਇਹ ਗੁਰੂ ਸਾਹਿਬ ਨੂੰ ਬਾਬੇ ਨਾਨਕ ਤੋਂ ਪਹਿਲਾਂ 1547 ਸੀ ਹਨਾ, ਸਾਢੇ 500 ਸਾਲ ਆਈ ਜਾਂਦੇ ਆਪਾਂ ਹੁਣ, ਤੇ ਉਦੋਂ ਤੀਕ ਹਜੇ ਤੀਕ ਨੀ ਇਹ ਨਾਂ ਖਰਾਬ ਕਰੇ ਸਿੰਘ ਤੇ ਕੌਰ, ਤੇ ਹੁਣ ਇਹਨੇ ਕਰ ਲੈਣਗੇ ਭਾਵੇਂ ਚੌਥੀਆਂ ਪੀੜੀਆਂ ਪੀੜੀਆਂ ਤਾਂ ਤੁਰੀਆਂ ਨੇ ਆਪਣੀਆਂ, 18ਵੀਂ ਪੀੜੀ ਹੋਣੀ ਉਦੋਂ ਬਾਅਦ ਦੀਆਂ ਲੋਕਾਂ ਦੀਆਂ। ਇਸ ਕਰਕੇ ਇਹ ਤਾਂ ਦਿਲ ਚੋਂ ਹੀ ਕੱਢਦੇ ਨੇ ਵੀ ਕਦੇ ਵੀ ਇਹ ਸਿੰਘ ਕੌਰ ਨੂੰ ਬਦਲ ਦੇਣਗੇ ਜਾਂ ਪੰਜਾਬੀ ਨੂੰ ਬੰਦ ਕਰ ਦੇਣਗੇ, ਚਾਲਾਂ ਚੱਲਦੀਆਂ ਹੀ ਰਹਿਣਗੀਆਂ ਇਹਨਾਂ ਨੇ। ਤੇ ਬਾਕੀ ਜਿਵੇਂ ਉਹ ਕਹਿੰਦੇ ਗਏ ਉਹਨਾਂ ਨੇ ਤੱਕ ਸਹਿਤ ਗੱਲਾਂ ਕੀਤੀਆਂ ਵਧੀਆ ਜੀ ਜੀ, ਤੇ ਇਹ ਆਪਾਂ ਤਾਂ ਵੈਸੇ ਉਹਨਾਂ ਨੂੰ ਸਰਵਾ ਕਰਕੇ ਦੇਈ ਜਾਂਦੇ ਆ, ਉਹ ਅਗਲਿਆਂ ਦੇ ਵੀ ਇਹ ਕਿਹੜੇ ਜਿਹੜੇ ਸਵਾਲ ਜਵਾਬ ਸਾਰੇ ਸੁਣੀ ਜਾਂਦੇ ਜਿਹੜੇ ਉਹਨਾਂ ਦੇ ਏਜੰਟ ਬੈਠੇ ਤੇ। ਜੀ ਜੀ ਮਿਹਰਬਾਨੀ, ਬਹੁਤ ਮਿਹਰਬਾਨੀ ਭਾਜੀ, ਬਹੁਤ ਮਿਹਰਬਾਨੀ। ਬ੍ਰੇਕ ਦਾ ਸਮਾਂ ਅੱਗੇ ਲੰਘ ਗਿਆ ਅਸਲ ਦੇ ਵਿੱਚ, ਬ੍ਰੇਕ ਲੈਂਦੇ ਆ, ਬ੍ਰੇਕ ਤੋਂ ਬਾਅਦ ਕੋਸ਼ਿਸ਼ ਕਰਾਂ ਕਾਲ ਲੈਣ ਦੀ, ਦੇਖਦੇ ਰਹੋ ਜਸ ਪੰਜਾਬੀ। ਜੀ ਪ੍ਰੋਗਰਾਮ ਦਾ ਆਖਰੀ ਪੜਾਅ ਜਿਹੜਾ ਹੈਗਾ ਉਹਦੇ ਵਿੱਚ ਮੈਂ ਇਹੀ ਗੱਲ ਕਰਨੀ ਚਾਹੁੰਦਾ, ਕਾਲਾਂ ਦਾ ਸਿਲਸਿਲਾ ਹੋਰ ਅੱਗੇ ਨਹੀਂ ਚੱਲਦਾ ਰੱਖ ਹੋਣਾ। ਗੱਲ ਮੁੱਕਦੀ ਇਹ ਹੈ ਜੀ, ਚਲੋ ਵਿਚਾਰ ਆਪੋ ਆਪਣੇ ਹੁੰਦੇ ਆ, ਉਹ ਤਾਂ ਸਾਡੇ ਵਿਚਾਰਾਂ ਦੇ ਨਾਲ ਵੀ ਸਭ ਦਾ ਸਹਿਮਤ ਹੋਣਾ ਜ਼ਰੂਰੀ ਨਹੀਂ ਹੁੰਦਾ, ਕੋਈ ਇਹ ਜ਼ਰੂਰੀ ਨਹੀਂ ਕਿ ਅਸੀਂ ਜਿਹੜੀ ਗੱਲ ਕਰਦੇ ਹਾਂ ਚੰਗੀ ਹੋਈ ਕਰਦੇ ਹਾਂ ਜਾਂ ਉਹਦਾ ਜਾਂ ਕੋਈ ਬਹੁਤ ਮਜ਼ਬੂਤੀ ਨਾਲ ਗੱਲ ਕਰਦੇ ਹਾਂ। ਅਸੀਂ ਗੱਲ ਦੋ ਤਿੰਨ ਚੀਜ਼ਾਂ ਦਾ ਪ੍ਰੋਗਰਾਮ ਹੁੰਦਾ ਕਰਨ ਦਾ, ਪ੍ਰੋਗਰਾਮ ਕਰਨ ਦਾ ਮਕਸਦ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਚਲੋ ਇੱਕ ਘੰਟਾ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਤਾਂ ਘੱਟੋ ਘੱਟ ਜੇ ਤੁਸੀਂ ਟੀ ਵੀ ਦੇਖਦੇ ਹੋ ਟੀ ਵੀ ਨਾਲ ਜੁੜੇ ਰਹੋ। ਦੂਜੀ ਗੱਲ ਰਹੀ ਅੱਜ ਦੇ ਵਿਸ਼ੇ ਦੀ, ਅਤੇ ਉਹ ਸੋਵਾ ਥਰਸਾ ਸਿਰੇ 'ਤੇ ਗੰਢ ਜਿਹੜੀ ਹੁੰਦੀ ਹੈ ਉਹ ਇਹ ਹੈ ਮੇਰੇ ਹਿਸਾਬ ਦੇ ਨਾਲ, ਮੈਂ ਗਲਤ ਵੀ ਹੋ ਸਕਦਾ, ਕਿ ਚਾਹੇ ਅਸੀਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੈਗੇ ਹਾਂ, ਕਿਸੇ ਵੀ ਕਮਿਊਨਿਟੀ ਨਾਲ ਸੰਬੰਧਿਤ ਹੈਗੇ ਹਾਂ, ਕਿਸੇ ਵੀ ਜਾਤ ਪਾਤ ਦੇ ਨਾਲ ਸੰਬੰਧਿਤ ਹੈਗੇ ਹਾਂ, ਮੁੱਕਦੀ ਗੱਲ ਇਹ ਹੈ ਕਿ ਸਾਨੂੰ ਵਿਰਸੇ ਦੇ ਵਿੱਚ ਜੋ ਮਿਲਿਆ ਜ਼ਰੂਰਤ ਹੈ ਉਹਨੂੰ ਸਾਂਭਣ ਦੀ।
ਗੱਲ ਇੱਥੇ ਨਾ ਧਰਮ ਦੀ ਹੈ, ਨਾ ਇੱਥੇ ਸਿੰਘ ਕੌਰ ਦੀ ਗੱਲ ਹੈ, ਨਾ ਇੱਥੇ ਕਿਸੇ ਹੋਰ ਚੀਜ਼ ਦੀ ਗੱਲ ਹੈ। ਗੱਲ ਸਾਰੀ ਹੈਗੀ ਕਿ ਸਾਨੂੰ ਵਿਰਸੇ ਦੇ ਵਿੱਚ ਜੋ ਮਿਲਿਆ ਉਹਨੂੰ ਅਸੀਂ ਕਿਵੇਂ ਸੰਭਾਲ ਕੇ ਰੱਖਣਾ। ਵਿਰਸਾ ਕਈ ਵਾਰੀ ਅਸੀਂ ਸਮਝ ਲੈਂਦੇ ਵੀ ਪੁਰਾਣੇ ਚਲੋ ਹਲ ਪੰਜਾਲੀਆਂ ਸੀ ਉਹ ਸਾਡਾ ਵਿਰਸਾ ਸੀਗਾ, ਉਹ ਇੱਕ ਜ਼ਰੂਰਤ ਸੀ ਵਿਰਸਾ ਸਾਡੀਆਂ, ਬਜ਼ੁਰਗਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਇੱਕ ਵਿਰਸਾ, ਸਾਨੂੰ ਜੇ ਨਾਮ ਬਖਸ਼ਿਆ ਘਰਦਿਆਂ ਨੇ ਬਖਸ਼ਿਆ ਨਾਮ ਤਾਂ ਉਹ ਇੱਕ ਵਿਰਸਾ, ਉਹਨੂੰ ਅੱਗੇ ਤੋਰਨ ਦੀ ਵੀ ਲੋੜ ਹੈਗੀ। ਇਹ ਨਹੀਂ ਕਿ ਸਾਡਾ ਨਾਮ ਰੱਖ ਅਸੀਂ ਗਾਂ ਫਿਰ ਨਿਆਣਿਆਂ ਦੇ ਨਾਮ ਜਿੱਦਾਂ ਮਰਜ਼ੀ ਰੱਖੀਏ, ਨਿਆਣਿਆਂ ਨੂੰ ਵੀ ਇਹ ਸਮਝਾਉਣਾ ਚਾਹੀਦਾ ਜਿਹਨਾਂ ਦੇ ਕੱਲ੍ਹ ਨੂੰ ਵਿਆਹ ਹੋਣੇ, ਕੱਲ੍ਹ ਨਿਆਣੇ ਹੋਣੇ, ਅਸੀਂ ਹੋਈਏ ਨਾ ਹੋਈਏ, ਉਹਨਾਂ ਨੂੰ ਜ਼ਰੂਰ ਇਹ ਚੀਜ਼ ਸਾਨੂੰ ਸਮਝਾ ਕੇ ਜਾਣੀ ਚਾਹੀਦੀ ਹੈ ਵੀ ਨਾਮ ਜਿਹੜਾ ਰੱਖਣਾ ਤੁਸੀਂ ਇਹ ਨਾਮ ਜ਼ਰੂਰ ਇਹ ਰੱਖਣਾ, ਬਾਕੀ ਪੜ੍ਹੋ ਪੜ੍ਹਾਓ ਜੋ ਮਰਜ਼ੀ, ਜਿਹੜੀ ਮਰਜ਼ੀ ਭਾਸ਼ਾ ਜਾਓ, ਜਿਹੜੀ ਮਰਜ਼ੀ ਜੋਬ ਕਰੋ, ਪਰ ਨਾਮ ਜਿਹੜਾ ਇਹ ਜ਼ਰੂਰੀ ਹੈਗਾ ਮੇਰੇ ਹਿਸਾਬ ਦੇ ਨਾਲ। ਇਹ ਚੀਜ਼ਾਂ ਵੀ ਇੱਦਾਂ ਤੁਹਾਡੇ ਨਾਲ ਮਿਲਦੇ ਵਰਤਦੇ ਜਦੋਂ ਜਾਂ ਗੱਲਾਂ ਬਾਤਾਂ ਕਰਦੇ ਹਾਂ ਫਿਰ ਚੀਜ਼ਾਂ ਸਮਝ ਆਉਂਦੀਆਂ, ਕਈ ਵਾਰੀ ਗੱਲ ਨਾ ਕਰੋ ਤਾਂ ਗੱਲ ਸਮਝ ਨਹੀਂ ਆਉਂਦੀ ਵੀ ਇਹਦਾ ਕੀ ਮਤਲਬ ਹੈਗਾ ਕੀ ਨਹੀਂ ਹੈਗਾ, ਪਰ ਜਦੋਂ ਅਸੀਂ ਗੱਲ ਕਰਦੇ ਹਾਂ ਸਾਰੇ ਜਣੇ ਬੈਠ ਕੇ ਇਸ ਸੱਥ ਦੇ ਵਿੱਚ, ਇੱਕ ਕਿਸਮ ਦੀ ਸੱਥ ਹੈਗੀ ਆ, ਇੱਕ ਕਿਸਮ ਦਾ ਡਰਾਇੰਗ ਰੂਮ ਹੈਗਾ, ਅਸੀਂ ਸਾਰੇ ਬੈਠ ਕੇ ਇਹਦੇ 'ਚ ਗੱਲਾਂ ਬਾਤਾਂ ਕਰਦੇ ਤਾਂ ਗੱਲਾਂ ਦੇ ਵਿੱਚੋਂ ਕਈ ਬਹੁਤ ਵਧੀਆ ਗੱਲਾਂ ਨਿਕਲਦੀਆਂ ਨੇ, ਕਈ ਬਹੁਤ ਵਧੀਆ ਗੱਲਾਂ ਤੁਹਾਡੇ ਵੱਲੋਂ ਮੈਨੂੰ ਸਿੱਖਣ ਨੂੰ ਮਿਲਦੀਆਂ ਨੇ, ਨਾਲ ਨਾਲ ਸਾਡੇ ਹੋਰ ਜਿਹੜੇ ਹਜ਼ਾਰਾਂ ਲੱਖਾਂ ਦਰਸ਼ਕ ਦੇਖਦੇ ਨੇ ਉਹਨਾਂ ਨੂੰ ਵੀ ਸਿੱਖਣ ਵਾਸਤੇ ਮਿਲਦੀਆਂ ਨੇ। ਅਖੀਰ ਦੇ ਵਿੱਚ ਮੈਂ ਇਹੀ ਕਹਾਂਗਾ ਤੁਸੀਂ ਈਮੇਲ ਨੋਟ ਕਰ ਲਓ jaggi@chasbroadcasting.com ਜਾਂ ਫਿਰ info@chasbroadcasting.com, ਇਸ ਤੋਂ ਇਲਾਵਾ ਫੇਸਬੁੱਕ, ਟਵਿੱਟਰ, ਨਾਲ ਦੀ ਨਾਲ ਮੇਰਾ ਸੈੱਲ ਨੰਬਰ ਤੁਹਾਡੇ ਕੋਲ ਹੈਗਾ 209-450-3362, ਇਹਦੇ 'ਤੇ ਵੀ ਕਾਲ ਕਰਕੇ ਕੋਈ ਵੀ ਵੈਸਟ ਕੋਸਟ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਗਤੀਵਿਧੀ ਹੈਗੀ ਆ ਤਾਂ ਜ਼ਰੂਰ ਉਹ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਲੱਖਾਂ ਪੰਜਾਬੀਆਂ ਦੇ ਨਾਲ ਸਾਂਝੀ ਕਰ ਸਕਦੇ ਹੋ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੇ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰੱਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।